ते चाहवानों प्याला मंगल वालों आप सब नूं प्यार भरी जय गुरुदेव नमस्कार सत श्री अकाल आदाब जय भीम ते जय वाल्मीकि जी। हाँ जी, जिथे कदे भी आप कांसी टीवी देख रहे हो देशों प्रदेशों में, उम्मीद है कि अपने घरां च राजी खुशी होवोगे। और हुण एक घंटा आपां कवि दरबार सजाउणा है, हफ्तावार प्रोग्राम यह हुंदा है तुहाडी चाह दा यह प्रोग्राम। ये प्रोग्राम जिहदे विच साहित्यकार लिखारी कवि आउंदे आ, बुलारे आउंदे आ और इस प्रोग्राम नूं चार चन्न लाउंदे आ। सब तो पहला मैं अपनी एक कविता बोलदा हाँ, उस तो बाद फिर तुहाडियां लाइनां जिहड़ियां बेशक हुणे तुसीं ला लो 03007702246, अगरों बाहर लाउणा तां 0044 लाउणा नहीं भुलना, फिर 03007702246 ला के लाइन दे विच ला के अपनी वारी दे नाल आ जाना जी। और मैं अपनी अज कविता, क्योंकि मैनूं बहुत बार कहा गया कि तुसीं सतगुरु दी महिमा तीन चार हफ्ते होए कोई कविता नहीं बोली, मैं कहा जी ओके बोल देवांगे। पर अज तुहानूं पता शहीद आजम भगत सिंह दा जन्मदिन भी है, 28/9/1907 नूं जिहड़ा उहनां विच दा जन्मदिन होया सी, जन्म होए सी और वो अपनी जिंदगी साडी आज़ादी लई निशावर कर गए। असीं उहनां नूं चुक चुक के सलाम करदे हाँ, प्रणाम करदे हाँ। इहो जिहे सूरबीर बहुत घट दुनिया ते आउंदे आ, तां ही उहनां नूं शहीद आजम भगत सिंह कहा गया। सो गीत है अपनी मेरी कविता है कि मैं गीत लिखा कांशी वाले प्रीतम दे, मैं गीत लिखा कांशी वाले प्रीतम दे, हक सच दे झंडे चला गया जो जी दी बाणी बाबे नानक दी खिच बनी। तुहानू पता है गुरु नानक देव जी खुद जा के कांशी दे विच उहनां दी बाणी लैके आए सी, सतगुर कबीर जी महाराज दी वी, जी दी बाणी बाबे नानक दी खिच बनी ते पंजवें गुरां तों गुरु ग्रंथ साहिब दर्ज करवा गया जो मैं गीत लिखा उस कांसी वाले प्रीतम दे। लिखा है कि गुरु रविदास प्यारे दे अद्भुत जोज न्यारे लोका, कहिंदे जी ने गंगा तट ते ताई मन दे पत्थर सी तारे लोका, विपरां दी हैंकड़ हौमे मर गई क्योंकि रूं दे गोड़े ना लगे किनारे लोका, सिकूड चिट्टे दिन शर्मशार होया सच इंसाफ दी मुहर लगा गया जो मैं गीत लिखा उस कांसी वाले प्रीतम दे, हक सच दे झंडे चला गया जो। लिखा है कि वो इनकलाबी क्रांतिकारी रहबर सालम सी समाजवाद दा मोढ़ी खुदा आलम, बेगमपुरा शहर संचालक समानता दयानता नूरानी सदगवाह आलम, वो भगती लहर दा आगू ते पंजाबी लिपि दा सिरजनहार सरबराह आलम, राम बणजारा संत मीरां दा गुरदेव प्यारा पीरां दा पीर ठाकर कहला गया जो, ऊच ते ऊच नाम देव समदर्सी रविदास ठाकर बनाई, पंजवें नानक ने खुद लिखा है। सो राम बणजारा संत मीरां दा गुरदेव प्यारा पीरां दा पीर ठाकर कहला गया जो, मैं गीत लिखा उस कांसी वाले प्रीतम दे, हक सच दे झंडे चला गया जो। अगे लिखा है कि वो ब्रह्म ज्ञानी हथी किरत दा हामी, गृहस्थी मार्ग खुद अपनाया जी ने, गंढ जोड़े साड़ी टुटी तकदीर गंढी ते दीन दुखियां नूं गले लगाया जी ने, ਚੌਂ ਜੁਗੜੇ ਪ੍ਰਤੱਖ ਸਬੂਤ ਜੰਝੂ ਸੀਨਾ ਚੀਰ ਨਾਗਰ ਮਨ ਨੂੰ ਸੀ ਕੌਤਕ ਦਿਖਾਇਆ ਜੀ ਨੇ, ਜੀ ਦੀ ਦਮੜੀ ਦੀ ਕੀਮਤ ਲੱਖ ਕਰੋੜ ਗੰਗਾ ਮਾਂ ਪਾਵੇ, ਉਹੀ ਗੰਗਾ ਦੌਰੀ ਹੇਠ ਬਗਾ ਗਿਆ ਜੋ, ਮੈਂ ਗੀਤ ਲਿਖਾਂ ਉਸ ਕਾਂਸੀ ਵਾਲੇ ਪ੍ਰੀਤਮ ਦੇ, ਹੱਕ ਸੱਚ ਦੇ ਝੰਡੇ ਚਲਾ ਗਿਆ ਜੋ। ਲਾਸਟ ਲੈਣਾ ਇਸ ਕਵਿਤਾ ਦੀਆਂ ਦੋਸਤੋ ਕਿ ਪਿਆਰੇ ਕੀ ਕੋਈ ਇਲਾਹੀ ਮਾਨਸ ਤੇਰਾ ਬਿਆਨ ਕਰਾਂ, ਕਿਹਨਾਂ ਅੱਖਰਾਂ ਨਾਲ ਪਰਵਰਦਗਾਰ ਮੈਂ ਉੱਚਾ ਸਨਮਾਨ ਕਰਾਂ, ਅੱਖਰ ਨਹੀਂ ਮਿਲਦੇ ਜਿਹਨੇ ਜੰਗਲ 'ਚ ਮੰਗਲ ਲਾ ਦਿੱਤੇ ਹਿਰਨੀ ਜਿਹੇ ਜਾਨਵਰ ਬਚਾ ਦਿੱਤੇ, ਕਿਹੜੀ ਤੁਲਨਾ ਕਦਰਦਾਨ ਬਿਆਨ ਕਰਾਂ ਜਿਹਦੇ ਗਿਆਨ ਮੰਡਲ ਨੂੰ ਦੁਨੀਆ ਸੀਸ ਨਿਭਾਉਂਦੀ, ਉਹਦੀ ਨੂਰ ਨਦਰ ਦਾ ਕਿੰਝ ਬੇਖਿਆਨ ਕਰਾਂ।
पर एक सिदक गुरु जी कहिंदे आ बस एक सिदक निभा लेना मधुमक्खियां जही संगत बना लेना एके दा सबक सतगुर सानू सिखा गया जो मैं गीत लिखा उस कांसी वाले प्रीतम दे हक सच दे झंडे चला गया जो जिहदी बाणी बाबे नानक दी खिच बनी जिहदी बाणी सतगुर नानक दी खिच बनी पंजवें गुरां तों गुरु ग्रंथ साहिब च दर्ज करा गया जो मैं गीत लिखा उस कांसी वाले प्रीतम दे कांसी वाले प्रीतम दे ये सी मेरी कविता सतगुर दी महिमा च और हुण तुसी लेना ला लो जिहदी पहला लाइन लगी उहनूं पहला लिया जाएगा मम्मी साहब रेडी हन फॉर यू सो इस करके लेना ते आ जाओ और अपने कवितावां जिहड़ियां आपां हुण सारी दुनिया दे नाल सांझियां करनियां हन सो कॉल आ गई है जिया नो जी जय गुरुदेव जी जय गुरुदेव जी सत श्री अकाल जी सत श्री अकाल जी बिंद्रा साहब जिया नो थैंक यू जी बहुत बहुत शुक्रिया ठीक ठाक हाँ जी वेरी गुड हाँ जी एक महान योद्धे का जन्मदिन होया सी हाँ मैं 116 साल हो गए उसनु हाँ जी शहीद आजम सरदार भगत सिंह हाँ जी बिल्कुल शहीद आजम सरदार भगत सिंह का जन्मदिन है सब नु कोट कोट बधाई आप दें आजादी का मुल्तार गया अपनी सोनी चढ़ी जवानी देश खातिर वार गया बिल्कुल अपने प्यार की माला उसने बिल्कुल आजादी की खातर जान दी बाजी लाई बिल्कुल लाई सी अपने प्यार दी माला उसने देश घर विच पाई मुल्क दी आजादी खातर बाजी लाई असेंबली अंदर बंब धमाका करके हाँ की हकूमत नू वंगार गया हाँ सुनी चढ़ी जवानी देश खातर वार गया बिल्कुल वार गया पंजाब दा योदा किला हाँ जुल्म दे नाल टकराउण लई कभी नो घबराया हाँ जूझण लई आजादी खातर इनकलाब दा नारा इनकलाब दा नारा लाया वाह जी वाह जुल्म दे नाल टकराउण लई कभी नो घबराया जूझण लई आजादी खातर इनकलाब दा नारा लाया लाजपत राय दा बदला लैण लई कातिल नूं गड्डी चाड़ गया अपनी सुनी चढ़दी जवानी देशी खातर वार गया देशी खातर वार गया पंजाब दा योदा रखिना प्रणाम हत्या नू सरदार भगत सिंह मुल्क लई तू जो कर विखाया प्रणाम हत्या नू सरदार भगत सिंह मुल्क लई तू जो कर विखाया सारी छोटी उम्र वड्डे साकिया नू सिरे चढ़ाया साल दी छोटी उम्रे वड्डे साकिया नू सिरे चढ़ाया हस के फांसी दा रस्ता गल पा के शहादत नू शिंगार गया हस के फांसी दा रस्ता गल पा के
ਸ਼ਹਾਦਤ ਨੂੰ ਸ਼ਿੰਗਾਰ ਗਿਆ ਆਪਣੀ ਸੋਹਣੀ ਚੜ੍ਹਦੀ ਜਵਾਨੀ ਸਿਰ ਵਾਰ ਗਿਆ ਪੰਜਾਬ ਦਾ ਯੋਧਾ ਅਣਖੀਲਾ ਆਜ਼ਾਦੀ ਦਾ ਮੁਲਤਾਰ ਗਿਆ ਆਪਣੀ ਸੋਹਣੀ ਚੜ੍ਹਦੀ ਜਵਾਨੀ ਬਿਲਕੁਲ ਜੀ ਉਹਨਾਂ ਨੂੰ ਅਸੀਂ ਚੁੱਕ ਚੁੱਕ ਕੇ ਬਨਾਮ ਕਰਦੇ ਹਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਥੈਂਕ ਯੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਇਹ ਸੀ ਸਾਡੇ ਬਿਦਰਾ ਸਾਹਿਬ ਜਿਹੜੇ ਕਿ ਸ਼ਹੀਦ ਭਗਤ ਸਿੰਘ ਅਤੇ ਆਪਣੀ ਕਵਿਤਾ ਆਪਣਾ ਗੀਤ ਬੋਲ ਕੇ ਗਏ ਆ ਕਿ ਸਾਡੀ ਖਾਤਰ ਆਪ ਫਾਂਸੀ ਦਾ ਫੰਦਾ ਗਲ 'ਚ ਪਾ ਕੇ ਉਹ ਸਾਡੀ ਜਿੰਦ ਸੁਧਾਰ ਗਿਆ ਪਰ ਆਪਾਂ ਉਹ ਸਾਥੇ ਸਾਡੇ ਲਈ ਵਾਰ ਗਿਆ ਬਾਕੀ ਉਹਨਾਂ ਨੇ ਆਪਣੀ ਜ਼ਿੰਦਗੀ ਵਾਰਤੀ ਸਾਡੇ ਲਈ ਹਾਂਜੀ ਜਿਆਨੂ ਜੀ ਜੈ ਗੁਰਦੇਵ ਹੈਲੋ ਜੀ ਮੈਂ ਮੁਹੰਮਦ ਬੋਲ ਰਿਹਾ ਸਰ ਡਾਕਟਰ ਮੁਹੰਮਦ ਜੀ ਜਿਆਨੂ ਉਹਨੇ ਜਿਸ ਤਰ੍ਹਾਂ ਇੱਕ ਕਾਲਰ ਕਹਿ ਰਹੇ ਸਨ ਕਿ ਅੱਜ ਸ਼ਹੀਦ ਭਗਤ ਸਿੰਘ ਦੀ ਬਰਸੀ ਦਾ ਦਿਨ ਵੀ ਹੈਗਾ 28 ਸਤੰਬਰ ਹਾਂਜੀ ਉਹਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ ਜੀ ਹਾਂਜੀ ਹਾਂਜੀ ਤੇ ਹੀਰ ਵਾਰਿਸ ਸ਼ਾਹ ਦੇ ਕੁਛ ਸ਼ੇਰ ਸੁਣਾ ਦਿੰਦਾ ਸੁਣਾਓ ਜੀ ਜੋ ਇੱਕ ਵਾਰੀ ਚੜ੍ਹ ਕੇ ਤੇ ਫੇਰ ਇੱਕੋ ਵਾਰੀ ਲੈ ਗਿਆ ਹਾਂ ਮੈਂ ਦੇਖਦਾ ਹੀ ਰਹਿ ਗਿਆ ਮੈਂ ਦੇਖਦਾ ਹੀ ਰਹਿ ਗਿਆ ਦੇਖਦਾ ਹੀ ਰਹਿ ਗਿਆ ਮੈਂ ਦੇਖਦਾ ਹੀ ਰਹਿ ਗਿਆ ਕਿਆ ਬਾਤ ਹੈ ਜੋਬਨ ਜਵਾਨੀ ਚਾਰ ਦਿਨ ਇਹ ਖੁਸ਼ ਬਿਆਨੀ ਚਾਰ ਦਿਨ ਹਾਂ ਇਹ ਜ਼ਿੰਦਗਾਨੀ ਚਾਰ ਦਿਨ ਸਾਰੀ ਕਹਾਣੀ ਚਾਰ ਦਿਨ ਬਿਲਕੁਲ ਇਹ ਵੀ ਜਵਾਨੀ ਦਾ ਮਜ਼ਾ ਉਹ ਕੋਈ ਸੀ ਜੋ ਲੈ ਗਿਆ ਓਹੋ ਮੈਂ ਵੀ ਦੇਖਦਾ ਹੀ ਰਹਿ ਗਿਆ ਮੈਂ ਦੇਖਦਾ ਹੀ ਰਹਿ ਗਿਆ ਵਾਹ ਜੀ ਵਾਹ ਡਾਡਾ ਸਤਾਇਆ ਇਸ਼ਕ ਨੇ ਦਰ ਦਰ ਫਿਰਾਇਆ ਇਸ਼ਕ ਨੇ ਹਾਂ ਟਿੱਲੇ ਪੁਚਾਇਆ ਇਸ਼ਕ ਨੇ ਜੋਗੀ ਬਣਾਇਆ ਇਸ਼ਕ ਨੇ ਜੋਗੀ ਬਣਾਇਆ ਇੱਕ ਨੇ ਕਿਆ ਬਾਤ ਹੈ ਪਰ ਹੀਰ ਸੀ ਜੋ ਦੋਸਤੋ ਉਹ ਸਹਿਦਾ ਖੇੜਾ ਖੇੜਾ ਲੈ ਗਿਆ ਹਾਂ ਮੈਂ ਦੇਖਦਾ ਹੀ ਰਹਿ ਗਿਆ ਮੈਂ ਦੇਖਦਾ ਹੀ ਰਹਿ ਗਿਆ ਵਾਹ ਜੀ ਵਾਹ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਭਗਤ ਸਿੰਘ ਦੀ ਸਾਰਿਆਂ ਨੂੰ ਫੇਰ ਇੱਕ ਦਫ਼ਾ ਸਾਰਿਆਂ ਨੂੰ ਮੁਬਾਰਕਬਾਦ ਹੋਵੇ ਹਾਂਜੀ ਬਿਲਕੁਲ ਥੈਂਕ ਯੂ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਆਪਦਾ ਬਹੁਤ ਬਹੁਤ ਧੰਨਵਾਦ ਬਹੁਤ ਸੋਹਣੀ ਆਪਣੀ ਪੰਜਾਬੀ ਦੀਆਂ ਹੁਣ ਤਾਂ ਲੇਨਾਂ ਬੋਲਣ ਲੱਗ ਪਏ ਆ ਔਰ ਸਾਡੀ ਹਰ ਇੱਕ ਹਰ ਹਫ਼ਤੇ ਜਿਹੜਾ ਅਸੀਂ ਕਵੀ ਦਰਬਾਰ ਸਜਾਉਂਦੇ ਹਾਂ ਕੋਸ਼ਿਸ਼ ਕਰਦੇ ਆ ਉਹ ਆ ਕੇ ਪਹਿਲਾਂ ਤਾਂ ਉਰਦੂ ਦੀਆਂ ਲੇਨਾਂ ਬੋਲਦੇ ਹੁੰਦੇ ਸੀ ਅਤੇ ਅੱਜ ਕੱਲ੍ਹ ਉਹ ਪੰਜਾਬੀ ਕਿਉਂਕਿ ਅਸੀਂ ਪੰਜਾਬੀ ਦੇ ਵਿੱਚ ਬਹੁਤੀ ਗੱਲ ਕਰਦੇ ਹਾਂ ਅਤੇ ਡਾਕਟਰ ਮੁਹੰਮਦ ਅਜਾਜ਼ ਜੀ ਵੀ ਪੰਜਾਬੀ ਦੇ ਵਿੱਚ ਹੀ ਹੁਣ ਕਹਿੰਦਾ ਮੈਂ ਦੇਖਦਾ ਹੀ ਰਹਿ ਗਿਆ ਮੈਂ ਦੇਖਦਾ ਹੀ ਰਹਿ ਗਿਆ ਬਿਲਕੁਲ ਇਨਸਾਨ ਦੇਖਦਾ ਰਹਿੰਦਾ ਜਦੋਂ ਕੋਈ ਵਧੀਆ ਕੰਮ ਕਰਦਾ ਆ ਤਾਂ ਤੁਸੀਂ ਉਹਨੂੰ ਦੇਖਦੇ ਰਹਿ ਜਾਂਦੇ ਹਾਂ ਵੀ ਹੈ ਕਿਆ ਬਾਤ ਹੈ ਇੰਨੀ ਕਮਾਲ ਕਰਤੀ ਹਾਂਜੀ ਜਿਆਨੂ ਜੀ ਜੈ ਗੁਰਦੇਵ ਹਾਂਜੀ ਬੰਗਰ ਸਾਹਿਬ ਤੁਹਾਨੂੰ ਅਤੇ ਤੁਹਾਡੇ ਸਾਰੇ ਸਟਾਫ ਨੂੰ ਅਤੇ ਖਾਸ ਕਰਕੇ ਮੋਮੀ ਸਾਹਿਬ ਨੂੰ ਜਿਹੜੇ ਪ੍ਰੋਗਰਾਮ ਲਿਖਦੇ ਨੇ ਅਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪੀਟਰਬਰੋ ਤੋਂ ਗੁਰਦੇਵ ਸਿੰਘ ਭੋਗਲ ਵੱਲੋਂ ਅਦਾਬ ਨਮਸਕਾਰ ਜੈ ਗੁਰਦੇਵ ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੋਗਲ ਸਾਹਿਬ ਜੀ ਆਇਆਂ ਨੂੰ ਜੀ ਜੀ ਬਹੁਤ ਧੰਨਵਾਦ ਬੰਗੜ ਸਾਹਿਬ ਬਹੁਤ ਧੰਨਵਾਦ ਬਹੁਤ ਸੋਹਣੇ ਪ੍ਰੋਗਰਾਮ ਹੁੰਦੇ ਨੇ ਹਾਂਜੀ ਐਪਰੀਸ਼ੀਏਟ ਕਰਨ ਵਾਲੇ ਹੁੰਦੇ ਨੇ ਬਿਲਕੁਲ ਅਤੇ ਬੰਗੜ ਸਾਹਿਬ ਅਤੇ ਅੱਜ ਮੈਂ ਤੁਹਾਨੂੰ ਸੁਣਾਉਣਾ ਮੈਂ ਨਜ਼ਮ ਦਾ ਨਾਂ ਰੱਖਿਆ ਹੈਗਾ ਸਾਡਾ ਰੱਬ ਰਾਖਾ ਸਾਡਾ ਰੱਬ ਰਾਖਾ ਓ ਮਾਈ ਗੋਡ ਖਾਸ ਕਰਕੇ ਜਿਸ ਮੁਲਕ ਚੋਂ ਆਪਾਂ ਆਇਆ ਜਿਹੜੇ ਉੱਥੇ ਦੇ ਹਾਲਾਤ ਬਣੇ ਹੋਏ ਨਾ ਹਾਂਜੀ ਉਹਨਾਂ 'ਤੇ ਆ ਬਿਲਕੁਲ ਉੱਥੇ ਦਾ ਹੀ ਲੱਗਾ ਹੀ ਦਿਸਦਾ ਇਹ ਵੀ ਰੱਬੇ ਹੀ ਰਾਖਾ ਆ ਉਹਦਾ ਹੋਰ ਕੋਈ ਹੈ ਹੀ ਨਹੀਂ ਉਹ ਨਹੀਂ ਸਹੀ ਗੱਲ ਇਹਦਾ ਨਾਮ ਹੈ ਤਾਂ ਹੀ ਹੋਏ ਰੱਖਿਆ ਬੰਗੜ ਸਾਹਿਬ ਬਿਲਕੁਲ ਲਿਖਿਆ ਬਈ ਪੈਰ ਪੈਰ ਤੇ ਬਦਲ ਬਿਆਨ ਜਾਂਦੇ ਓਹੋ ਪੈਰ ਪੈਰ ਤੇ ਬਦਲ ਪੈਰ ਤੇ ਬਦਲ ਬਿਆਨ ਜਾਂਦੇ ਕਿਹੜੇ ਕਿਹੜੇ ਇਮਾਨਦਾਰ ਦੀ ਗੱਲ ਕਰੀਏ ਕੋਈ ਕੂੜੇ ਸੌਦੇ ਤੇ ਸੱਚ ਦੀ ਮੋਹਰ ਲੱਗਦੀ ਕਿਹੜੇ ਕਿਹੜੇ ਸਚਿਆਰ ਦੀ ਗੱਲ ਕਰੀਏ ਕਿਆ ਬਾਤ ਹੈ ਪੈਰ ਪੈਰ ਤੇ ਬਦਲ ਪੈਰ ਤੇ ਬਦਲ ਬਿਆਨ ਜਾਂ ਦੱਸੋ ਬੰਗੜ ਸਾਹਿਬ ਇਹ ਸੱਚ ਹੋ ਕਿ ਨਹੀਂ ਉੱਥੇ ਹੋ ਰਿਹਾ ਕਿ ਨਹੀਂ ਹੋ ਰਿਹਾ ਹਾਂ ਪੈਰ ਪੈਰ ਤੇ ਬਦਲ ਬਿਆਨ ਜਾਂਦੇ ਕਿਹੜੇ ਕਿਹੜੇ ਇਮਾਨਦਾਰ ਦੀ ਗੱਲ ਕਰੀਏ ਕੋਈ ਕੂੜੇ ਸੌਦੇ ਤੇ ਸੱਚ ਦੀ ਮੋਹਰ ਲੱਗਦੀ ਕਿਹੜੇ ਕਿਹੜੇ ਸਚਿਆਰ ਦੀ ਗੱਲ ਕਰੀਏ ਬਈ ਸੱਚ ਬੋਲਣ ਤੋਂ ਲਿਆ ਸੰਨਿਆਸ ਪੱਕਾ ਓਹੋ
सच बोलन तो लिया सन्यास पक्का, केड़े केड़े कूड़ियार दी गल करिए, पता नहीं कह के पला चाड़ चाड़ दे, केड़े केड़े जथेदार दी गल करिए, केड़े केड़े जथेदार दी गल करिए, केड़े केड़े जथेदार दी गल करिए, ओदा एक पल पल दे बदल दे आ। बिल्कुल जी, आपा झूठ नहीं लिखना, झूठ नहीं गल करनी आपा, नहीं नहीं सही करदे आ, सही है। बदल कहना कहना दाल बदलुआ गली नित पैन सरोपे। हाँ, दाल बदलुआ गली नित पैन सरोपे, केड़े केड़े औहदेदार दी गल करिए, ओए दित्ती रिश्वत नू तोहे दा नां देंदे, केड़े केड़े गुनाहगार दी गल करिए, केड़े केड़े गुनाहगार दी गल करिए मेरे मालका। सच्चे पाशा दसो बंगर साहब, उत्थे हालात बने हुए ने कि नहीं बने? बिल्कुल बने, बिल्कुल। गल बदलुआ गली नित पैन सरोपे, केड़े केड़े औहदेदार दी गल करिए, ओए दित्ती रिश्वत नू तोहे दा नां देंदे, केड़े केड़े गुनाहगार दी गल करिए, किन्ने हैन होए अते मोए किन्ने। हाँ, किन्ने हैन होए अते मोए किन्ने, केड़े केड़े गदार दी गल करिए, कुत्ती चोरा नाल होई के खंड वेखो, केड़े केड़े पहरेदार दी गल करिए, बंगड़ साहब कुत्ती चोरा नाल होई के खंड वेखो, केड़े केड़े पहरेदार दी गल करिए, यारो केड़े केड़े पहरेदार दी गल करिए। बई कोठे चाड़ के पौड़ी नू चुक लैंदे, आहा, कोठे चाड़ के पौड़ी नू चुक लैंदे, मंगल साहब उत्थे कहंदे किसे नू किसे दे भरोसा ही नहीं होना। हां जी हां जी, कोठे चाड़ के पौड़ी नू चुक लैंदे, केड़े केड़े बेली यार दी गल करिए, ओए हाके इंसाफ दी सुने ना गल कोई, केड़ी केड़ी सरकार दी गल करिए। बेईमाना हरे भरे बाग उजाड़ छड़े, हो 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 हो, बेईमाना हरे भरे बाग उजाड़ छड़े, केड़े केड़े अत्याचार दी गल करिए, ओए सिख होके सिखी तो मुंह मोरे, केड़े केड़े सरदार दी गल करिए, माय गॉड, केड़े केड़े सरदार दी गल करिए। ओहो, बई कुर्सी खातर ही कहरां दे कहर हुंदे, बंगड़ साहब आखरी बंद वा। हां जी, कुर्सी खातर ही कहरां दे कहर हुंदे, हां, केड़े केड़े परिवार दी गल करिए, ओए घर दा भेती ही ओरक नूं ढाए लंका, केड़े केड़े भाई मार दी गल करिए, केड़े केड़े इक भविखणे नहीं है, सारे भविखण बन गए आ। ओ डिया, ओ डिया, तुसीं आप राइटर हो, तुहानूं पता सारा। हां जी, कुर्सी खातर ही कहरां दे कहर हुंदे, हां, केड़े केड़े परिवार दी गल करिए, ओए घर दा भेती ही ओरक ढाए लंका, केड़े केड़े भाई मार दी गल करिए, बई दिनां विच ही बन कुछ ते कुछ जांदे, हां, दिनां विच ही बन कुछ ते कुछ जांदे, केड़े केड़े सेवादार दी गल करिए, ओए हंसा वांग ही भोगल विचरन पए बगले, केड़े केड़े मक्कार दी गल करिए, हंसा वांग ही भोगल विचरन पए बगले, केड़े केड़े मक्कार दी गल करिए, बंगड़ साहब दसो केड़े केड़े मक्कार दी गल करिए, केड़े केड़े मक्कार दी गल करिए, बंगड़ साहब उते किसे नूं किसे दा भरोसा है ही नहीं, सवाल ही नहीं आउंदा, करे ही नहीं सकदे, तां मैं इहदा नां रख्या पे साडा रब राखा, रब्बे ही राखा है जी, रब्बे ही राखा, गल वा उते तां ਵਾਹਿਗੁਰੂ ਜਾਣੇ ਹੁਣ ਕਿਹੜਾ ਸ਼ਬਦ ਵਰਤੀ ਹੈ ਬੰਗੜ ਸਾਹਿਬ, ਹੋਰ ਹਾਲਾਤ ਬਣੇ ਹੋਏ ਨੇ ਭਾਰਤ ਦੇ, ਇੰਡੀਆ ਦੇ, ਤੁਸੀਂ ਬਹੁਤ ਸਹੀ ਬਿਆਨ ਕੀਤਾ, ਹਰ ਗੱਲ ਨੂੰ ਸਹੀ ਬਿਆਨ ਕੀਤਾ, ਸੋ ਮੈਂ ਤੁਹਾਡਾ ਬਹੁਤ ਧੰਨਵਾਦ ਬੰਗੜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਇਹ ਸੀ ਸਾਡੇ ਬਹੁਤ ਹੀ ਵਧੀਆ ਸ਼ਾਇਰ ਗੁਰਦੇਵ ਸਿੰਘ ਭੋਗਲ ਜੀ, ਉਹ ਜਿਹੜੇ ਕਹਿੰਦੇ ਆ ਕਿ ਸਾਡਾ ਤਾਂ ਅੱਜ ਰੱਬ ਹੀ ਰਾਖਾ ਹੈ, ਸਾਡੇ ਦੇਸ਼ ਦਾ ਜੋ ਹਾਲਾਤ ਬਣਾਤੇ ਆ, ਔਰ ਉਹ ਫਖਰ ਕਰਦੇ ਨਹੀਂ ਹਟਦੇ, ਕਹਿੰਦੇ ਕਿ ਅਸੀਂ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਏ ਹਾਂ, ਔਰ ਦੁਨੀਆ ਭੁੱਖੀ ਮਰ ਰਹੀ ਆ। ਹਾਂਜੀ ਜੀ, ਆਨੂ ਜੀ, ਜੈ ਗੁਰਦੇਵ। ਹੈਲੋ ਜੀ, ਬੰਗਰ ਸਾਹਿਬ, ਜੈ ਗੁਰਦੇਵ, ਧੰਨਦੇਵ। ਹਾਂਜੀ, ਕੀ ਹਾਲ ਜੀ ਜਲਪ ਸਾਹਿਬ ਜੀ, ਆਨੂ? ਬਹੁਤ ਵਧੀਆ ਜੀ, ਭਗਤ ਸਿੰਘ ਦਾ ਜਨਮ ਦਿਨ ਆ ਨਾ। ਹਾਂਜੀ, ਤੇ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਬਿਲਕੁਲ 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 ਜੀ, ਉਹਨਾਂ ਦੀ ਕੁਰਬਾਨੀ ਤਾਂ ਭੁਲਾਈ ਨਹੀਂ ਜਾ ਸਕਦੀ। ਬਿਲਕੁਲ ਨਹੀਂ ਭੁਲਾਈ ਜਾ ਸਕਦੀ, ਛੋਟੀ ਉਮਰ 'ਚ ਉਹ ਕੁਰਬਾਨੀ ਦੇ ਗਏ। ਬਿਲਕੁਲ, ਤੋ ਮੈਂ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਦਾ ਭਗਤ ਸਿੰਘ ਤੇ ਆਪਣੇ ਕਵਿਤਾ। ਕਰੋ ਜੀ।
ਭੀਮ ਰਾਓ ਦਾ ਕੈਦਾ ਸਭ ਤੇ ਲਾਗੂ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਜਾਪੇ ਪੂਰਾ ਹੋ ਜੂਗਾ। ਵਾਹ ਜੀ ਵਾਹ। ਕਿਉਂਕਿ ਅੱਗੇ 70 ਸਾਲ ਚ ਜੋ ਨਹੀਂ ਹੋਇਆ, ਹਾਂਜੀ ਹਾਂਜੀ, ਹੁਣ ਹੋਣਾ ਕੁਛ ਹੱਦ ਤੱਕ ਹੋਣਾ ਸ਼ੁਰੂ ਹੋਇਆ। ਅੱਜ ਉਹਨਾਂ ਨੇ ਆਪਣੇ ਖਟਕੜ ਕਲਾਂ ਜਾ ਕੇ ਭਗਤ ਸਿੰਘ ਦਾ ਜਨਮ ਦਿਨ ਮਨਾਇਆ। ਹਾਂਜੀ ਹਾਂਜੀ, ਤੋਂ ਲਾਈਨਾਂ ਨੇ ਹਾਂਜੀ ਜੀ। ਭੀਮ ਰਾਓ ਦਾ ਕੈਦਾ ਸਭ ਤੇ ਲਾਗੂ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜੂਗਾ। ਐ ਫਾਂਸੀ ਦੇ ਚੁੰਮ ਰੱਸੇ ਜਿਸ ਤੋਂ ਦੇਸ਼ ਛੁਡਾਇਆ ਸੀ, ਲੈਣ ਲਈ ਵੀ ਜਾ ਉਸ ਗੋਰੇ ਦਾ ਤਰਲਾ ਪਾਇਆ ਸੀ। ਵਾਹ। ਫਾਂਸੀ ਦੇ ਚੁੰਮ ਰੱਸੇ ਜਿਸ ਤੋਂ ਦੇਸ਼ ਛੁਡਾਇਆ ਸੀ, ਲੈਣ ਲਈ ਵੀ ਜਾ ਉਸ ਗੋਰੇ ਦਾ ਤਰਲਾ ਪਾਇਆ ਸੀ। ਉਹ 70 ਸਾਲ ਗਵਾ ਕੇ ਦੇਸ਼ ਆਜ਼ਾਦ ਤਾਂ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜੂਗਾ। ਬਈ ਭੀਮ ਰਾਓ ਦਾ ਕੈਦਾ ਸਭ ਤੇ ਲਾਗੂ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜੂਗਾ। ਐ ਵਾਰ ਖੇਤ ਸੀ ਖਾਂਦੀ ਦੇਵੇ ਦੋਸ਼ ਆਬਾਦੀ ਨੂੰ, ਇਹ ਸੁਪਨੇ ਲੈ ਸ਼ਹੀਦਾਂ ਨਹੀਂ ਸੀ ਲਿਆ ਆਜ਼ਾਦੀ ਨੂੰ, ਇਹ ਸੁਪਨੇ ਲੈ ਸ਼ਹੀਦਾਂ ਨਹੀਂ ਸੀ ਲਿਆ ਆਜ਼ਾਦੀ ਨੂੰ, ਰਾਜਿਆਂ ਕੋਲੋਂ ਖੋ ਕੇ ਰਾਜ ਲੋਕਾਂ ਦਾ ਹੋ ਜਾਊਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜਾਊਗਾ। ਬਈ ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜਾਊਗਾ। ਤੋ ਆਖੀ ਲੈਣਾ ਮੰਗਰ ਸਾਹਿਬ, ਹਾਂਜੀ, ਹੋ ਜੂ ਦੂਰ ਗਰੀਬੀ ਜੇ ਖਤਮ ਕਰੀਤਾਂ ਹੋਣਗੀਆਂ, ਜੇ ਸੱਚੀਆਂ ਨੀਤਾਂ ਹੋਣਗੀਆਂ, ਦੇਸ਼ ਹੋ ਖੁਸ਼ਹਾਲ ਜੇ ਸੱਚੀਆਂ ਨੀਤਾਂ ਹੋਣਗੀਆਂ। ਵਾਹ ਜੀ ਵਾਹ। ਹੋ ਜੂ ਦੂਰ ਗਰੀਬੀ ਜਿਸ ਖਤਮ ਕਰੀਤਾ ਹੋਣਗੀਆਂ, ਦੇਸ਼ ਹੋ ਖੁਸ਼ਹਾਲ ਜੇ ਸੱਚੀਆਂ ਨੀਤਾਂ ਹੋਣਗੀਆਂ, ਜ਼ਾਲਫ ਵਾਰ ਗਏ ਜੋ ਜਾਨਾਂ ਪੂਜਣ ਯੋਗ ਵੀ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜੂਗਾ। ਬਈ ਭੀਮ ਰਾਓ ਦਾ ਕੈਦਾ ਸਭ ਤੇ ਲਾਗੂ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜੂਗਾ। ਭਗਤ ਸਿੰਘ ਦਾ ਸੁਪਨਾ ਵੀ ਹੁਣ ਪੂਰਾ ਹੋ ਜੂਗਾ। ਇਹ ਤਾਂ ਹੋਣਾ ਤਾਂ ਹੀ ਹੈ ਜਲਪ ਸਾਹਿਬ, ਜੇਕਰ ਉਹ ਸੱਚੀ ਸੰਵਿਧਾਨ ਤੇ ਚੱਲਣ। ਉਹ ਤਾਂ ਸੰਵਿਧਾਨ ਤੋਂ ਉਲਟ ਚੱਲ ਰਹੇ ਆ। ਹਾਂਜੀ ਹਾਂਜੀ, ਇਸ ਕਰਕੇ ਉਹਨਾਂ ਨੇ ਚੱਲਣਗੇ ਤਾਂ ਠੀਕ ਹੈ, ਪੂਰਾ ਹੋਊਗਾ। ਹਾਂਜੀ ਹਾਂਜੀ, ਉਹਨਾਂ ਦੀ ਨਾ ਨੀਤ ਸੱਚੀ ਆ ਤੇ ਨਾ ਉਹਨਾਂ ਦੀ ਨੀਤੀ ਸੱਚੀ ਆ। ਬਿਲਕੁਲ ਜੀ, ਇਹੀ ਪ੍ਰੋਬਲਮ ਆ। ਥੈਂਕ ਯੂ ਤੁਹਾਡਾ ਜਲਪ ਸਾਹਿਬ, ਤੁਸੀਂ ਬਹੁਤ ਵਧੀਆ। ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਸੀ ਸਾਡੇ ਜਲਫ ਜੀ, ਜਿਹੜੇ ਕਿ ਸੱਚੀ ਗੱਲ ਕਰਦੇ ਆ। ਉਹ ਸੁਪਨਾ ਤਾਂ ਹੀ ਪੂਰਾ ਹੋਣਾ ਜੇਕਰ ਉਹ ਲੋਕ ਇਮਾਨਦਾਰੀ ਨਾਲ ਕੰਮ ਕਰਨਾ ਸ਼ੁਰੂ ਕਰਨਗੇ। ਜਦ ਤਾਈਂ ਇਮਾਨਦਾਰੀ ਨਹੀਂ ਆਉਂਦੀ, ਉੱਥੇ ਕੁਛ ਵੀ ਸਹੀ ਨਹੀਂ ਹੋਣਾ। ਜਿਸ ਤਰ੍ਹਾਂ ਸਾਡੇ ਪੋਗਲ ਸਾਹਿਬ ਪਹਿਲਾਂ ਕਹਿ ਕੇ ਗਏ ਆ, ਚਲੋ ਆਪਾਂ ਅਗਲੀ ਲਾਈਨ ਲੈਂਦੇ ਹਾਂ। ਹਾਂਜੀ ਜੀ, ਅਨੂ ਜੀ, ਜੈ ਗੁਰਦੇਵ। ਹਾਂਜੀ, ਮੈਂ ਦਸਾਂਝ, ਤੁਹਾਡਾ ਪ੍ਰੋਗਰਾਮ। ਹਾਂਜੀ ਦਸਾਂਝ ਜੀ, ਜੀ ਅਨੂ, ਕੀ ਹਾਲ ਜੀ? ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਮਿਹਰਬਾਨੀ। ਕਈ ਦਿਨਾਂ ਬਾਅਦ ਤੁਹਾਡੀ ਗੈਰਹਾਜ਼ਰੀ ਲੱਗੀ ਆ, ਤੁਸੀਂ ਆਪਣੀ ਇਸ ਤਰ੍ਹਾਂ ਕਈ ਦਫਾ ਕੰਮ ਕਾਰ ਕਰਕੇ ਨਾ। ਹਾਂ, ਹੋ ਜਾਂਦਾ ਹੋ ਜਾਂਦਾ, ਪਰ ਜਦ ਤੁਸੀਂ ਆਉਂਦੇ ਆ ਕੋਈ ਨਾ ਕੋਈ ਬਹੁਤ ਵਧੀਆ ਸੁਨੇਹਾ ਦੇ ਕੇ ਜਾਂਦੇ ਆ। ਇਸ ਕਰਕੇ ਤੁਹਾਡੀ ਉਹ ਇਨਸਾਨ ਜਿਹੜੇ ਸਹੀ ਗੱਲ ਕਰਦੇ ਆ ਉਹ ਮੈਨੂੰ ਬਹੁਤ ਚੰਗੇ ਲੱਗਦੇ ਆ। ਬੜੀ ਮਿਹਰਬਾਨੀ ਤੁਹਾਡੀ, ਤੁਹਾਡੀ ਪ੍ਰਸ਼ੰਸਾ ਦੀ। ਮੈਂ ਸ਼ਾਇਦ ਇੰਨੀ ਡਿਜ਼ਰਵ ਵੀ ਨਾ ਕਰਦਾ ਹਾਂ। ਹਾਂਜੀ, ਲੇਕਿਨ ਜੋ ਕੁਝ ਦੋ ਚਾਰ ਲਾਈਨਾਂ ਲਿਖੀਆਂ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ 116ਵਾਂ ਬਰਥਡੇ ਆ। ਬਿਲਕੁਲ ਬਿਲਕੁਲ, ਅਸੀਂ ਉਹਨਾਂ ਨੂੰ ਚੁੱਕ ਚੁੱਕ ਕੇ ਸਲਾਮ ਕਰਦੇ ਹਾਂ, ਕੁਰਬਾਨ ਹੋ ਗਏ ਸਾਡੇ ਦੇਸ਼ ਲਈ। ਲੇਕਿਨ ਉਹਨਾਂ ਦੀ ਸ਼ਹਾਦਤ ਦਾ ਸਭ ਤੋਂ ਵੱਡਾ ਜਿਹੜਾ ਕਰੈਕਟਰ ਆ ਉਹ ਇਹ ਹੈਗਾ ਕਿ ਆਖਰੀ ਸਮੇਂ ਜਦ ਕਿ ਉਹਨਾਂ ਦੇ ਗਲ ਦੇ ਵਿੱਚ ਰੱਸਾ
ਇਹਨਾਂ ਬਦਮਾਸ਼ ਲੋਕਾਂ ਨੇ ਪਾਇਆ ਸੀਗਾ। ਹਾਂਜੀ ਹਾਂਜੀ, ਉਹਨਾਂ ਦੇ ਮੂੰਹ ਚੋਂ ਇਹ ਲਫ਼ਜ਼ ਨਿਕਲੇ ਸੀਗੇ, ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ, ਕੀ ਬਾਤ ਹੈ! ਉਹਦਾ ਇਨਕਲਾਬ ਤਾਂ ਜਿੰਦਾਬਾਦ ਕਰ ਗਏ, ਪਰ ਜਿਹੜੇ ਆਹ ਅੱਜ ਉਹਨਾਂ ਨੇ ਜਿੰਨੀ ਸਾਂਭ ਰਹੀ ਆਜ਼ਾਦੀ, ਉਹ ਕੀ ਕਰ ਰਹੇ ਆ ਅੱਜ? ਦੇਖੋ, ਇਸ ਗੱਲ ਦਾ ਬੜਾ ਭੁਲੇਖਾ ਵਾ। ਮੈਂ ਖੈਰ ਸਾਰਿਆਂ ਦਾ ਆਪਣੇ ਖਿਆਲ ਹੈਗਾ, ਉਹਨਾਂ ਦਾ ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ ਟਾਲ ਸਕਦਾ। ਹਾਂਜੀ, ਉਹ ਆਜ਼ਾਦੀ ਅੱਜ ਤੱਕ ਨਹੀਂ ਆਈ ਜਿਹੜੀ ਭਗਤ ਸਿੰਘ ਚਾਹੁੰਦਾ ਸੀਗਾ। ਉਹ ਮੈਂ ਇੱਕ ਦੋ ਲਾਈਨਾਂ ਲਿਖੀਆਂ ਪਹਿਲਾਂ, ਲਿਖ ਦਵੋ ਲਿਖਾਰੀਓ, ਲਿਖ ਦਵੋ ਲਿਖਾਰੀਓ, ਲਿਖ ਲਿਖ ਕਿਤਾਬਾਂ ਪੜ੍ਹਦੇ ਹੋ, ਪਰ ਮਿਹਨਤ ਅਤੇ ਲੁੱਟ ਦੀ ਟੱਕਰ ਦਾ ਜ਼ਿਕਰ ਕਰਦੇ ਹੋ। ਪਰ ਮਿਹਨਤ ਅਤੇ ਲੁੱਟ ਦੀ ਟੱਕਰ ਦਾ ਜ਼ਿਕਰ ਕਰਦੇ ਹੋ। ਇਸ ਤੋਂ ਬਾਅਦ ਮੈਂ ਆਪਣੇ ਗਜ਼ਲ ਦੀ ਸ਼ਕਲ ਦੇ ਵਿੱਚ ਹੈਗਾ, ਲੇਕਿਨ ਗਾ ਕੇ ਨਹੀਂ, ਮੈਂ ਤੁਹਾਨੂੰ ਉੱਦਾਂ ਸੁਣਾਉਣਾ। ਹਾਂਜੀ। ਉੱਠ ਜਾਗ ਦੇਸ਼ ਦੇ ਜਵਾਨਾਂ, ਰੁੱਤ ਜਾਗਣ ਦੀ ਹੁਣ ਆਈ ਹੈ। ਹਾਂਜੀ, ਰੁੱਤ ਜਾਗਣ ਦੀ ਹੁਣ ਆਈ ਹੈ ਬਾਬਾ। ਉੱਠ ਜਾਗ ਦੇਸ਼ ਦੇ ਜਵਾਨਾਂ, ਰੁੱਤ ਜਾਗਣ ਦੀ ਹੁਣ ਆਈ ਹੈ। ਤੇਰੇ ਸਾਥੀ ਤੈਨੂੰ ਹਰ ਪਲ ਪੁਕਾਰ ਦੇ, ਆਉਣ ਵਾਲੀ ਕੱਲ ਦੇ ਜੋ ਪਹਿਰੇਦਾਰ ਜੇ। ਓਹੋ, ਤੇਰੇ ਸਾਥੀ ਤੈਨੂੰ ਹਰ ਪਲ ਪੁਕਾਰ ਦੇ, ਆਉਣ ਵਾਲੀ ਕੱਲ ਦੇ ਜੋ ਪਹਿਰੇਦਾਰ ਜੇ। ਆ ਕਿਰਤ ਦੀ ਰਾਖੀ ਕਰ ਲਈਏ, ਵੈਰੀ ਨੇ ਲੁੱਟ ਮਚਾਈ ਹੈ। ਵੈਰੀ ਨੇ ਲੁੱਟ ਮਚਾਈ ਹੈ, ਵੈਰੀ ਵੀ ਆਪਣੇ ਬਣੇ ਆ। ਹਾਂਜੀ ਹਾਂਜੀ, ਆਕ੍ਰਿਤ ਦੀ ਰਾਖੀ ਕਰ ਲਈਏ, ਵੈਰੀ ਨੇ ਲੁੱਟ ਮਚਾਈ ਹੈ। ਉੱਠ ਜਾਗ ਦੇਸ਼ ਦੇ ਜਵਾਨਾਂ, ਹੁਣ ਰੁੱਤ ਜਾਗਣ ਦੀ ਆਈ ਹੈ। ਨਾ ਸੁਪਨੇ ਭਗਤ ਸਰਾਭੇ ਦੇ, ਨਾ ਸੁਪਨੇ ਭਗਤ ਸਰਾਭੇ ਦੇ, ਅਜੇ ਪੂਰੇ ਹੋਏ ਦਿਸਣ ਨਾ। ਹਾਂ, ਨਾ ਸੁਪਨੇ ਭਗਤ ਸਰਾਭੇ ਦੇ, ਅਜੇ ਪੂਰੇ ਹੋਏ ਦਿਸਣ ਨਾ। ਉਹ ਭੁੱਲ ਕੇ ਵੀ ਨਾ ਭੁੱਲ ਜਾਇਓ, ਰੰਗ ਰੱਤੇ ਜੋ ਰਾਹ ਰੁਸ਼ਨਾਈ ਹੈ। ਭੁੱਲ ਕੇ ਵੀ ਨਾ ਭੁੱਲ ਜਾਇਓ, ਰੰਗ ਰੱਤੇ ਜੋ ਰਾਹ ਰੁਸ਼ਨਾਈ ਹੈ। ਉੱਠ ਜਾਗ ਦੇਸ਼ ਦੇ ਜਵਾਨਾਂ, ਰੁੱਤ ਜਾਗਣ ਦੀ ਆਈ ਹੈ। ਉੱਠ ਜਾਗ ਦੇਸ਼ ਦੇ ਨੌਜਵਾਨਾਂ, ਆ ਯਾਦ ਛੱਡ ਰੋਟੀ ਖਾਤਰ ਘਰ ਆਪਣਾ, ਛੱਡ ਰੋਟੀ ਖਾਤਰ ਘਰ ਆਪਣਾ, ਅਸੀਂ ਦਰ ਦਰ ਧੱਕੇ ਟਾ ਰਹੇ। ਆ ਯਾਦ ਉਹਨਾਂ ਨੂੰ ਕਰ ਲਈਏ, ਆ ਯਾਦ ਉਹਨਾਂ ਨੂੰ ਕਰ ਲਈਏ, ਜਿਹਨਾਂ ਤਲੀ ਤੇ ਜਾਨ ਟਕਾਈ ਹੈ। ਉੱਠ ਦੇਸ਼ ਦੇ ਜਵਾਨਾਂ, ਰੁੱਤ ਜਾਗਣ ਦੀ ਆਈ ਹੈ। ਰੁੱਤ ਜਾਗਣ ਦੀ ਆਈ ਹੈ, ਵਾਹ ਜੀ ਵਾਹ। ਧਨ ਮਾਲ ਜੋ ਲਹੂ ਪਸੀਨੇ ਦਾ, ਹਾਂ ਧਨ ਮਾਲ ਜੋ ਲਹੂ ਪਸੀਨੇ ਦਾ, ਕੋ ਲੋਟੂ ਐਸ਼ ਉਡਾਰੇ। ਬਿਲਕੁਲ, ਧਨ ਮਾਲ ਜੋ ਲਹੂ ਪਸੀਨੇ ਦਾ, ਕੋ ਲੋਟੂ ਐਸ਼ ਉਡਾ ਰਹੇ। ਹਾਂ, ਰਲ ਮਾਰ ਭਜਾਈਏ ਦਿੱਲੀ ਚੋਂ, ਇਹ ਗੋਰੇ ਦਾ ਕਾਲਾ ਭਾਈਏ। ਬਿਲਕੁਲ, ਰਲ ਮਾਰ ਭਜਾਈਏ ਦਿੱਲੀ ਚੋਂ, ਇਹ ਗੋਰੇ ਦਾ ਕਾਲਾ ਭਾਈਏ। ਉੱਠ ਜਾਗ ਦੇਸ਼ ਦੇ ਜਵਾਨਾਂ, ਜਾਗਣ ਦੀ ਆਈ, ਰੁੱਤ ਜਾਗਣ ਦੀ ਹੁਣ ਆਈ ਏ। ਵਾਹ ਜੀ ਵਾਹ। ਤੇਰੇ ਘਰ ਵਿੱਚ ਬੈਠੇ ਹੀ ਤੇਰੇ ਵੈਰੀ ਤੈਨੂੰ ਠੱਗ ਰਹੇ। ਓਹੋ, ਤੇਰੇ ਘਰ ਵਿੱਚ ਬੈਠੇ ਹੀ ਤੇਰੇ ਵੈਰੀ ਤੈਨੂੰ ਠੱਗ ਰਹੇ। ਇਹ ਵੋਟਾਂ ਸੰਗ ਨਾ ਟਾਲਣੀ ਏ, ਜੋ ਦੇਸ਼ ਤੇ ਆਫਤ ਆਈ ਹੈ। ਓਹੋ, ਇਹ ਵੋਟਾਂ ਸੰਗ ਨਾ ਟਾਲਣੀ ਹੈ, ਜੋ ਦੇਸ਼ ਤੇ ਆਫਤ ਆਈ ਹੈ। ਰੰਗ ਬਿਰੰਗੇ ਬੁਰਕੇ ਪਾ, ਰੰਗ ਬਿਰੰਗੇ ਬੁਰਕੇ ਪਾ, ਸਹੀ ਆਪਣਾ ਚਿਹਰਾ ਕੱਜ ਰਹੇ। ਰੰਗ ਬਿਰੰਗੇ ਬੁਰਕੇ ਪਾ, ਸਹੀ ਆਪਣਾ ਚਿਹਰਾ ਕੱਜ ਰਹੇ। ਵਿੱਚ ਦਾਂਤੇ ਵਾੜਾ ਬਸਤਰ ਨੇ ਇਹੀ ਨਾਕਾਬ ਉਠਾਈ ਹੈ। ਦਾਂਤੇ ਵਾੜਾ ਬਸਤਰ ਨੇ ਇਹੀ ਨਾਕਾਬ ਉਠਾਈ ਹੈ। ਉੱਠ ਦੇਸ਼ ਦੇ ਜਵਾਨਾਂ, ਰੁੱਤ ਜਾਗਣ ਦੀ ਆਈ ਹੈ। ਉੱਠ ਦੇਸ਼ ਦੇ ਜਵਾਨਾਂ, ਰੁੱਤ ਜਾਗਣ ਦੀ ਆਈ, ਰੁੱਤ ਜਾਗਣ ਦੀ ਆਈ ਹੈ। ਬਹੁਤ ਮਿਹਰਬਾਨੀ ਤੁਹਾਡੀ, ਔਰ ਤੁਹਾਡੀ ਬੜੀ ਮਿਹਰਬਾਨੀ ਜਿਹੜੀ ਤੁਸੀਂ ਬਹੁਤ ਇਨਕਲਾਬੀ ਜਿਹੜੀ ਇਹ ਕਵਿਤਾ ਬੋਲੀ ਆ। ਬਾਕੀ ਦੇਸ਼ ਦੇ ਨੌਜਵਾਨ ਨੂੰ ਸੋਚਣ ਦੀ ਲੋੜ ਆ, ਜਾਗਣ ਦੀ ਲੋੜ ਆ, ਕਿ ਕਿਉਂ ਹੋ ਰਿਹਾ ਦਿਨ ਦੀ ਵੀ ਅਨੇਰ ਮਚਾਇਆ, ਹੱਦ ਹੋ ਗਈ। ਹਾਂਜੀ ਹਾਂ, ਬਿਲਕੁਲ। ਉਹਦੇ 'ਚ ਇਹ ਭਗਤ ਸਿੰਘ ਨੂੰ ਸ਼ਹੀਦ ਆਜ਼ਮ ਇਸ ਕਰਕੇ ਕਿਹਾ ਜਾਂਦਾ ਹੈਗਾ ਕਿ ਉਹ ਇੱਕ ਸ਼ਹੀਦ ਹੈਗਾ ਜਿਹਦਾ ਪੋਲੀਟੀਕਲ ਰੰਗ ਦੂਸਰਿਆਂ ਨਾਲ ਵੱਖਰਾ ਸੀ, ਕਿਉਂਕਿ ਉਹ ਆਪਣੇ ਆਖਰੀ ਦਿਨਾਂ ਦੇ ਵਿੱਚ ਇੱਕ ਜਿਹੜੀ ਇਨਕਲਾਬੀ ਸੋਚ ਧਾਰਨ ਕਰ ਚੁੱਕਿਆ ਸੀ। ਜਦਕੇ ਉਹਨੂੰ ਲੈਣ ਆਏ ਤੇ ਉਹ ਆਪਣੇ ਲੈਰਨ ਦਾ ਸਟੇਟ ਐਂਡ ਰੈਵੋਲੂਸ਼ਨ ਪੜ੍ਹ ਰਿਹਾ ਸੀਗਾ ਤੇ ਉਹ ਜਦ ਉਹਨੂੰ, ਕਿਉਂਕਿ ਉਹਨੂੰ ਮਿਥੇ ਟਾਈਮ ਤੋਂ ਪਹਿਲਾਂ ਆ ਗਏ ਸੀ ਨਾ, ਹਾਂਜੀ, ਤੇ ਉਹ ਉਹਨੂੰ ਲੈਣ ਆਇਆ ਤੇ ਕਹਿੰਦਾ ਟਾਈਮ ਹੋ ਗਿਆ ਜੀ। ਉਹ ਕਹਿੰਦਾ ਇੱਕ ਇਨਕਲਾਬੀ ਨੂੰ ਦੂਜੇ ਇਨਕਲਾਬੀ ਦੇ ਨਾਲ ਦੋ ਗੱਲਾਂ ਕਰ ਲੈਣ ਦੇ, ਲੇਕਿਨ
उस मौके दे उत्ते जिहड़ियां ओह किताबां पढ़नियां ओह साडे लई ओह मैसेज छड्ड गया। हाँ जी, ओह मैसेज छड्ड गए साडे देश दे जवानां लई, हर एक जिहड़ा कि मेहनत कश अपनी रोटी खातर बार बार जां उत्ते बैठे लुट दे शिकार होए ने। आओ असीं उहदी सोच नूं धारीए और उहदी सोच ते चल के इन्हां इन्हां लुटेरियां तों छुटकारा पाईए। बहुत मेहरबानी तुहाडी। थैंक यू सर, थोड़ा बहुत धन्यवाद दसान साहब, थोड़ी बहुत शुक्रिया जिहड़ा तुसीं आके शिरकत की और बहुत वधिया अपनी इनकलाबी कविता भी स्रोतियां नूं सुनाई है। असीं तहे दिलों धन्यवाद करते हैं दसान साहब का, क्योंकि वाकई जागण की लोड़ है, सोचण की लोड़ है। बाबा साहब ने कहा सी कि गुलाम नूं गुलामी का एहसास करवा दिओ तो बगावत जरूर कर देगा, और गरीब नूं पता लगना चाहिए वो दे हक होए जा रहा, उठना चाहिए। हाँ जी, जी आनू जी, जय गुरुदेव। हेलो बंगर साहब जी, मैं बलबीर बसरा बोल रहा। बसरा जी, जी आनू महाराज, ठीक ठाक तुसी? बिल्कुल, तुसी ठीक हो? बहुत बढ़िया, बहुत बढ़िया। हमेशा ही तरह थोड़ा प्रोग्राम बड़ा चमक रहा है हर एक पास्यों। हाँ जी, बहुत प्यारे प्यारे सरोते आ रहे हैं, कवि जन ते सारे ने कवितावां बहुत खूबसूरत। ते तुसी की लेके आए हैं? जी हाँ बिल्कुल, मैं अज जी कविता लेके आया है, बड़ा चिर हो गया लिखी नूं, पहला बड़ी फेमस रेडियो ते गाई सी दो तीन बारी। अच्छा, ते इह है जी मेरे लोक तत्थ लिखे आ अपने कलम तों, बड़े प्यारे। वाह जी वाह। असीं जदों ना बाबे नानक दी गल करदे तां फलसफा पढ़दे आ, तां उन्होंने एक गल कही सी, सो क्यों मंद आखिए जिस जमे रिहा। औरत लई उन्होंने बहुत वड्डे मतलब उन्होंने कलम ने गल की जी। हाँ, पर जदों असीं देखदे हाँ तां कई वारी असीं बजुर्गां तों सुणदे अज तक आए इह भी आए हैगे आ ਕਿ ਔਰਤਾਂ ਦੇ ਚੱਕੇ ਦਰਖਤ ਵੀ ਹਰੇ ਨਹੀਂ ਹੁੰਦੇ ਹੈਗੇ। ਜੇ ਇਤਿਹਾਸ ਨੂੰ ਬੋਲਿਆ ਜਾਈਏ ਇਹ ਇਹ ਵੀ ਚੀਜ਼ਾਂ ਹੈਗੀਆਂ, ਜਿੱਥੇ ਚੰਗਿਆਈ ਦੀ ਗੱਲ ਵਾ ਉੱਥੇ ਬੁਰਾਈ ਵੀ ਨਾਲ ਹੁੰਦੀ ਹੈਗੀ ਆ। ਅਤੇ ਆਮ ਤੌਰ 'ਤੇ ਅਸੀਂ ਜੇ ਦੇਖੀਏ ਹੈ ਨਾ, ਚੰਗਿਆਈ ਨੂੰ ਲਿਖਿਆ ਨਹੀਂ ਜਾਂਦਾ ਹੈਗਾ, ਕਿਉਂ ਉਹ ਤਾਂ ਮੂੰਹ ਬੋਲਦੀ ਆਪਣੇ ਆਪ ਹੀ ਹੁੰਦੀ ਹੈਗੀ ਆ। ਬੁਰਿਆਈ ਨੂੰ ਇਸ ਕਰਕੇ ਲਿਖਿਆ ਜਾਂਦਾ ਹੈਗਾ ਕਿ ਉਹ ਚੰਗੀ ਬਣ ਜਾਵੇ, ਹੈ ਨਾ ਜੀ। ਹਾਂਜੀ, ਤੋ ਪੇਸ਼ ਕਰਨ ਮਜਾ ਹੈ, ਲੋਕ ਤੱਥ ਬੜੇ ਪਿਆਰੇ ਆ। ਅਤੇ ਇਸ ਕਰਕੇ ਉਹ ਮੈਂ ਗੱਲ ਆਪਣੇ ਔਰਤ ਦੀ ਕੱਢ ਕੀਤੀ ਆ ਕਿ ਉਹ ਜਿਹੜਾ ਮੇਰਾ ਜਿਹੜਾ ਮੁੱਖੜਾ ਆ ਉਸ ਗੱਲ 'ਤੇ ਫਿਨਿਸ਼ ਹੋ ਰਿਹਾ ਹੈਗਾ। ਤੁਸੀਂ ਧਿਆਨ ਨਾਲ ਚੀਜ਼ ਸੁਣਨੀ ਹੈਗੀ ਆ, ਉਹ ਬੜਾ ਕੁਛ ਮਿਲਣ ਵਾਲਾ ਹੈ। ਕੱਢ ਕੇ ਸਿਆਣਿਆਂ ਨੇ ਲੋਕ ਤੱਥਾਂ ਦੀਆਂ ਗੱਲਾਂ ਸੱਚ ਦੱਸੀਆਂ, ਕੱਢ ਕੇ ਸਿਆਣਿਆਂ ਨੇ ਲੋਕ ਤੱਥਾਂ ਦੀਆਂ ਗੱਲਾਂ ਸੱਚ ਦੱਸੀਆਂ, ਬੈਰੀਆਂ ਤੇ ਕਦੇ ਨਾ ਬਸਾਹ ਕਰੀਏ ਉਹ ਮਾਰ ਜਾਣ ਠੱਗੀਆਂ, ਬੈਰੀਆਂ ਤੇ ਕਦੇ ਨਾ ਬਸਾਹ ਕਰੀਏ ਉਹ ਮਾਰ ਜਾਣ ਠੱਗੀਆਂ, ਲਾਣਤੀ ਯਾਰ ਜਿਹੜਾ ਭੱਜ ਜਾਏ ਮੈਦਾਨ ਵਿੱਚੋਂ ਬੈਰੀ ਟੱਕਰ, ਮਾੜੀ ਧੀਮੀ ਉਹ ਮਾੜੀ ਧੀਮੀ ਪਾ ਦੇਵੇ ਦੁਫਾਰ ਭਾਈਆਂ ਵਿੱਚ ਤੇ ਕਰਾਉਂਦੀ ਟੱਕਰ, ਮਾੜੀ ਧੀਮੀ ਪਾ ਦੇਵੇ ਦੁਫਾਰ ਭਾਈਆਂ ਵਿੱਚ ਤੇ ਕਰਾਉਂਦੀ ਟੱਕਰ। ਪੁੱਤ ਦਾ ਕੀ ਹੋਣਾ ਜਿਹੜਾ ਬਾਪ ਦੀਆਂ ਆਸਾਂ ਤੇ ਪੂਰਾ ਨਾ ਉਤਰੇ, ਪੁੱਤ ਦਾ ਕੀ ਹੋਣਾ ਜਿਹੜਾ ਬਾਪ ਦੀਆਂ ਆਸਾਂ ਤੇ ਪੂਰਾ ਨਾ ਉਤਰੇ, ਧੀ ਬਦਕਾਰ ਛੱਡ ਜਾਏ ਘਰ ਬਾਰ ਤੇ ਜਹਾਨ ਥੂ ਕਰੇ, ਧੀ ਬਦਕਾਰ ਛੱਡ ਜਾਏ ਘਰ ਬਾਰ ਤੇ ਜਹਾਨ ਥੂ ਕਰੇ, ਉਹ ਮਰ ਜਾਣ ਮਾਪੇ ਜਿਹੜੇ ਧੀਆਂ ਦੇਖ ਕਹਿੰਦੇ ਦੁੱਖਾਂ ਵਿੱਚ ਚੱਕਰ, ਮਾੜੀ ਧੀਮੀ ਉਹ ਮਾੜੀ ਧੀਮੀ ਪਾ ਦੇਵੇ ਦੁਫਾਰ ਭਾਈਆਂ ਵਿੱਚ ਤੇ ਕਰਾਉਂਦੀ ਟੱਕਰ, ਮਾੜੀ ਧੀਮੀ ਪਾ ਦੇਵੇ ਦੁਫਾਰ ਭਾਈਆਂ ਵਿੱਚ ਤੇ ਕਰਾਉਂਦੀ ਟੱਕਰ। ਓਏ ਬਾਰਹੀ ਜੇ ਖਾ ਜਾ ਹਰੇ ਭਰੇ ਖੇਤ ਨੂੰ ਬਈ ਉੱਥੇ ਜੱਟ ਕੀ ਕਰੂ, ਬਾਰਹੀ ਜੇ ਖਾ ਜਾ ਹਰੇ ਭਰੇ ਖੇਤ ਨੂੰ ਬਈ ਉੱਥੇ ਜੱਟ ਕੀ ਕਰੂ, ਦੇਸ਼ ਦੇ ਜੇ ਰਾਖੇ ਖਾ ਜਾਣ ਦੇਸ਼ ਨੂੰ ਬੇ ਬੰਦਾ ਪਿੱਟ ਕੇ ਮਰੂ, ਦੇਸ਼ ਦੇ ਜੇ ਰਾਖੇ ਖਾ ਜਾਣ ਦੇਸ਼ ਨੂੰ ਬੇ ਬੰਦਾ ਪਿੱਟ ਕੇ ਮਰੂ, ਓਏ ਹਿਰਨ ਮਾਰੇ ਤੇ ਉਹ ਸਜਾਵਾਂ ਹੁੰਦੀਆਂ ਵੱਡ ਹੁੰਦੇ ਬੱਕਰੇ, ਮਾੜੀ ਧੀਮੀ ਪਾ ਦੇਵੇ ਦੁਫਾੜ ਭਾਈਆਂ ਵਿੱਚ ਤੇ ਕਰਾਉਂਦੀ ਡੱਕਰੇ, ਮਾੜੀ ਧੀਮੀ ਪਾ ਦੇਵੇ ਦੁਫਾੜ ਭਾਈਆਂ ਵਿੱਚ ਤੇ ਕਰਾਉਂਦੀ ਡੱਕਰੇ। ਓਏ ਯਾਰ ਦੀ ਟਕਾਏ ਜਿਹੜਾ ਧੀ ਪੈਣ ਨੂੰ ਉਹ ਬੰਦਾ ਖਤਾ ਖਾਮਦਾ, ਯਾਰ ਦੀ ਟਕਾਵੇ ਜਿਹੜਾ ਧੀ ਪੈਣ ਨੂੰ ਉਹ ਬੰਦਾ ਖਤਾ ਖਾਮਦਾ, ਹੋ ਕੇ ਬ੍ਰਹਮਚਾਰੀ ਰੱਖੇ ਮੈਲੀ ਅੱਖ ਨਰਕਾਂ ਨੂੰ ਜਾਮਦਾ, ਹੋ ਕੇ ਬ੍ਰਹਮਚਾਰੀ ਰੱਖੇ ਮੈਲੀ ਅੱਖ ਨਰਕਾਂ ਨੂੰ ਜਾਮਦਾ, ਝੂਠੀਆਂ ਜੋ ਕਿਸੇ ਦੇ ਖਿਲਾਫ ਗੱਲਾਂ ਕਰਦੇ ਉਹ ਬੰਦੇ ਫੁਕਰੇ, ਮਾੜੀ ਧੀਮੀ ਪਾ ਦੇਵੇ ਦੁਫਾੜ ਭਾਈਆਂ ਵਿੱਚ ਤੇ ਕਰਾਉਂਦੀ ਡੱਕਰੇ, ਮਾੜੀ ਧੀਮੀ ਪਾ ਦੇਵੇ ਦੁਫਾੜ ਭਾਈਆਂ ਵਿੱਚ ਤੇ ਕਰਾਉਂਦੀ ਡੱਕਰੇ। ਓਏ ਗੱਲ ਦੇਣ ਨਸ਼ੇ ਘਰ ਬਾਰ ਤੇ ਕਿਸੇ ਦਾ ਪੁੱਤ ਪਹਿਲੀ ਹੋਵੇ ਨਾ,
काल दिन नशे घर बार ते किसे दा पुत पैली होवे ना जुआरियां दे घरां विच भंग पुजदी वे कदे यारी लईए ना जुआरियां दे घरां विच भंग पुजदी वे कदे यारी लईए ना ਉਹ ਮਰ ਜਾ ਗੁਆ ਜਿਹੜਾ ਮੌਕੇ ਉੱਤੇ ਆ ਕੇ ਕਦੋਂ ਸੱਚੀ ਮੁੱਕਰੇ ਮਾਰੀ ਤੀਵੀਂ ਪਾ ਦੇਵੇ ਦੁਫਾੜ ਭਾਈਆਂ ਵਿੱਚ ਟਿਕਰ ਆਉਂਦੀ ਟਿਕਰੇ ਮਾਰੀ ਤੀਵੀਂ ਪਾ ਦੇ ਦੁਫਾੜ ਭਾਈਆਂ ਵਿੱਚ ਟਿਕਰ ਆਉਂਦੀ ਟਿਕਰੇ ਓਏ ਕਾਦਾ ਉਹ ਅਮੀਰ ਬੰਦਾ ਓਏ ਕਾਦਾ ਉਹ ਅਮੀਰ ਬੰਦਾ ਮਾਰੇ ਉੱਤੇ ਜਿਹੜਾ ਜ਼ੁਲਮ ਕਮਾਮਦਾ ਕਾਦਾ ਉਹ ਅਮੀਰ ਬੰਦਾ ਮਾਰੇ ਉੱਤੇ ਜਿਹੜਾ ਜ਼ੁਲਮ ਕਮਾਮਦਾ ਰੱਖਦਾ ਬੰਦੂਕ ਜਿਹੜਾ ਦੂਜੇ ਮੁੰਡੇ ਉੱਤੇ ਹੀਜੜਾ ਕਹਾਮਦਾ ਰੱਖਦਾ ਬੰਦੂਕ ਜਿਹੜਾ ਦੂਜੇ ਮੁੰਡੇ ਉੱਤੇ ਹੀਜੜਾ ਕਹਾਮਦਾ ਓਏ ਮਰ ਜਾ ਖਲੌੜੀ ਆ ਜੋ ਲਿਖੀ ਗੱਲ ਵਿੱਚੋਂ ਕੋਈ ਝੂਠ ਨਿਕਲੇ ਓਏ ਮਾਰੀ ਤੀਵੀਂ ਪਾ ਦੇਵੇ ਦਫਾੜ ਭਾਈਆਂ ਵਿੱਚ ਤੇ ਕਰਾਉਂਦੀ ਟੱਕਰੇ ਮਾਰੀ ਤੀਵੀਂ ਪਾ ਦੇਵੇ ਦਫਾੜ ਭਾਈਆਂ ਵਿੱਚ ਤੇ ਕਰਾਉਂਦੀ ਟੱਕਰੇ थैंक यू सर थोड़ा बहुत धन्यवाद माड़ा तो कोई भी ना हो जे माड़ा कोई भी जी जड़ा है वह बहुत ही उत्साह पाँगा सही गल है थोड़ी बिल्कुल जी माड़ा नहीं होना चाहिए चंगे इंसानों की आपां लोड़ है बहुत शुक्रिया जी तुम बहुत वधिया गीत गाया थैंक यू सर परमात्मा तुम राजी रखे तो क्योंकि माड़ा जड़ा चाहे औरत है चाहे बंदा तो चाहे कोई भी इंसान वा वो जरूर ਸਾਦੀ ਨੇ ਤਾਂ ਫਸਾਦ ਹੀ ਪਾਉਣਾ ਹੁੰਦਾ ਅਤੇ ਚੰਗੇ ਇਨਸਾਨ ਜਿਹੜੇ ਆ ਉਹ ਸਾਨੂੰ ਉਹਨਾਂ ਦੀ ਬੜੀ ਲੋੜ ਆ ਔਰ ਚੰਗੇ ਇਨਸਾਨਾਂ ਨਾਲ ਹੀ ਇਹ ਜਹਾਨ ਜਿਹੜਾ ਆ ਚੰਗਾ ਚੱਲਦਾ ਆ ਅਤੇ ਬਾਕੀ ਮਾੜਾ ਜਿਹੜਾ ਆ ਉਹ ਬਹੁਤ ਸਾਰੇ ਫਸਾਦ ਪਾਉਂਦਾ ਇੱਧਰ ਅਤੇ ਉੱਧਰ ਜਾਣੀ ਕਿ ਦੁੱਖਦਾਇਕ ਗੱਲਾਂ ਕਰਦਾ ਹਾਂਜੀ ਜੀ ਆਨੂੰ ਜੀ ਜੈ ਗੁਰਦੇਵ ਜੀ ਹਾਂਜੀ ਜੋਗਿੰਦਰ ਮਹਿ ਜੋਗੀ ਜੀ ਜੀ ਆਨੂੰ ਗਰੀਬਾਂ ਦੇ ਜੋ ਰਹਿੰਦੇ ਸੀ ਉਦਾਸ ਸਾਡੇ ਬਾਣ ਰੱਖ ਵਾਲੇ ਆਏ ਗੁਰੂ ਰਵਿਦਾਸ ਖੇੜ ਕੇ ਗਰੀਬ ਦਾ ਜੋ ਰਹਿੰਦੇ ਸੀ ਉਦਾਸ ਸਿਰ ਗੱਦ ਪੂਰੀ ਵਿੱਚ ਆਏ ਤਾਰੇ ਅਵਤਾਰ ਗਾਦਨਪੁਰੀ ਵਿੱਚ ਆਏ ਤਾਰੇ ਅਵਤਾਰ ਆਏ ਤਾਰ ਦਿੱਤੇ ਰੱਬ ਸਾਡੀ ਆਪ ਲੈਣ ਸਾਰ ਸਾਡੀ ਬੁੱਝ ਗਈ ਹੈ ਜਨਮ ਜਨਮ ਦੀ ਪਿਆਸ ਚਿਹਰ ਖੇੜ ਗਏ ਗਰੀਬਾਂ ਦੇ ਜੋ ਰਹਿੰਦੇ ਸੀ ਉਦਾਸ ਮਾਘ ਸੂ ਦੀ ਪੁੰਨੀ ਅਨ ਯੱਗ ਕੀਤੀ ਰਸ਼ਨਾਈ ਨੂਰੀ ਬਾਲਕ ਨਰਨ ਜੋ ਦੇ ਧਰਤੀ ਤੇ ਆਈ ਪਾਗ ਕਾਲ ਸੰਦ ਜਗ ਸਾਰੇ ਹੋਏ ਪ੍ਰਕਾਸ਼ ਪਾਗ ਕਾਲ ਚੰਦ ਜਗ ਸਾਰੇ ਹੋਇਆ ਪ੍ਰਕਾਸ਼ ਚੇਰ ਖੈਰ ਗਏ ਗਰੀਬਾਂ ਦੇ ਜੋ ਰਹਿੰਦੇ ਸੀ ਉਦਾਸ ਕੀਤਾ ਜ਼ੁਲਮਾਂ ਤੇ ਪਾਪਾ ਬਾਲਾ ਆਣ ਕੇ ਨਿਵੇੜਾ ਜਲੰਧਰ ਠਾਰ ਦਿੱਤਾ ਗੁਰ ਪਾਇਆ ਜੋ ਦੁਪੇਰਾ ਹੁਣੀ ਰੱਬ ਨੇ ਅੱਜ ਸਾਡੀ ਕੀਤੀ ਅਰਦਾਸ ਹੁਣੀ ਰੱਬ ਨੇ ਸਾਡੀ ਅੱਜ ਕੀਤੀ ਅਰਦਾਸ ਚੇਰ ਖੈੜ ਗਏ ਗਰੀਬਾਂ ਦੇ ਜੋ ਰਹਿੰਦੇ ਸੀ ਉਦਾਸ ਜੋਗ ਮਿੱਠੇ ਪੂਰੀ ਬਲਿਹਾਰੇ ਉਹਦੇ ਜਾਈਏ ਮੇਹੇ ਜੋਗ ਮਿੰਟੇ ਪੂਰੀ ਬਲਿਹਾਰੇ ਉਹਦੇ ਜਾਈਏ ਉਹਦੇ ਚਰਨਾਂ ਚ ਸੋਭਾ ਸਮ ਸੀਸ ਨੂੰ ਚੁਕਾਈਏ ਸੋਹਣ ਸੋਹਣ ਬਾਣੀ ਉਹਦੇ ਬਣ ਜਾਈਏ ਦਾਸ ਮਿੱਠੀ ਸੋਹਣ ਸੋਹਣ ਬਾਣੀ ਉਹਦੇ ਬਣ ਜਾਈਏ ਦਾਸ ਚਿਹਰੇ ਸਿਰ ਗਏ ਗਰੀਬਾਂ ਦੇ ਜੋ ਰਹਿੰਦੇ ਸੀ ਦਾਸ ਸਾਡੇ ਬਾਣ ਰੱਖ ਵਾਲੇ ਆਏ ਗੁਰੂ ਰਵਿਦਾਸ ਚਿਹਰੇ ਖੇੜ ਗਏ ਗਰੀਬਾਂ ਦੇ ਜੋ ਰਹਿੰਦੇ ਸੀ ਦਾਸ ਥੈਂਕ ਯੂ ਮਹਿ ਸਾਹਿਬ ਥੈਂਕ ਯੂ ਮਹਿ ਜੋਗੀ ਜੀ ਤੁਸੀਂ ਗੁਰੂ ਗੋਬਿੰਦ ਜੀ ਮਹਾਰਾਜ 'ਤੇ ਆਪਣੀ ਕਲਮ ਚਲਾਈ ਆ ਔਰ ਬਹੁਤ ਸਾਰੇ ਗੀਤ ਤੁਸੀਂ ਲਿਖੇ ਆ ਔਰ ਬਹੁਤ ਸਾਰੇ ਲੋਕ ਤੁਹਾਡੇ ਗੀਤ ਜਿਹੜੇ ਆ ਉਹ ਗਾਉਂਦੇ ਵੀ ਆ ਅਤੇ ਬਹੁਤ ਸ਼ੁਕਰੀਆ ਤੁਹਾਡਾ ਮਿਹਰਬਾਨੀ ਅਤੇ ਤੁਹਾਨੂੰ ਆਪਣਾ ਸਮਾਂ ਮਿਲ ਗਿਆ ਔਰ ਕਈ ਵਾਰੀ ਐਸਾ ਹੁੰਦਾ ਕਿ ਲਾਈਨ ਤੁਸੀਂ ਲਾਉਂਦੇ ਆ ਅਤੇ ਨਹੀਂ ਮਿਲਦੀ ਪਰ ਲਾਈਨ ਮਿਲ ਗਈ ਲਿਖਿਆ ਹੈ ਫੁੱਲਾਂ ਦੀ ਖੁਸ਼ਬੋ ਜਿਹਾ ਚਮਨ ਹੈ ਨੈਸ਼ਨਲ ਹੈਲਥ ਸਰਵਿਸ ਵਲਾਇਤ ਦਾ ਵਾਹ ਕਿਉਂਕਿ ਦੇਖੋ ਜਿਹੜਾ ਇੱਥੇ ਇਸ ਦੇਸ਼ ਦੇ ਵਿੱਚ NHS ਵਾ ਉਹ ਸਾਡੀ ਸਾਰਿਆਂ ਦੀ ਮੁਫਤ ਸੇਵਾ ਕਰਦਾ ਆ ਔਰ ਫਰੋਮ ਕ੍ਰੇਡਲ ਟੂ ਡੈਥ ਤੁਹਾਡੀ ਲੁੱਕ ਆਫਟਰ ਕੀਤੀ ਜਾਂਦੀ ਹੈ ਤਾਂ ਇਹ ਲੈਣਾ ਜਿਹੜੀਆਂ ਦਾਸ ਦੀ ਕਲਮ ਨੇ ਉਹ ਕਰੀਆਂ ਆ ਜਿੱਦਾਂ ਹੀ ਕੋਈ ਕੋਲੀ ਅਗਲੀ ਆਉਂਦੀ ਤਾਂ ਮੈਂ ਇਹ ਤੁਹਾਡੇ
ਨਾਲ ਜ਼ਰੂਰ ਸਾਂਝੀ ਕਰੂੰਗਾ ਕਿ ਫੁੱਲਾਂ ਦੀ ਖੁਸ਼ਬੋ ਜਿਹਾ ਚਮਨ ਹੈ ਨੈਸ਼ਨਲ ਹੈਲਥ ਸਰਵਿਸ ਵਲਾਇਤ ਦਾ ਸਿਹਤ ਦੀ ਸੁਰੱਖਿਆ ਦਾ ਮੁਫਤ ਤੋਹਫਾ ਹੈ ਕੰਚਨ ਇਹ ਕਵਾਇਦ ਦਾ ਸ਼ਾਲਾ ਇਹ ਜੀਵਨ ਚਿਰਾਗ ਹਮੇਸ਼ਾ ਜਗਦਾ ਹੀ ਰਹੇ ਪਿਆਰੇ ਇਹ ਕਿਉਂਕਿ ਕਈ ਵਾਰੀ ਇੱਦਾਂ ਲੱਗਦਾ ਕਿ ਕਿਤੇ NHS ਪ੍ਰੋਬਲਮ 'ਚ ਨਾ ਜਾਏ ਪਰ ਉਮੀਦ ਤਾਂ ਹੈ ਕਿ ਨਹੀਂ ਆਏਗਾ ਕਿਉਂਕਿ ਜਿਹੜੀ ਸਰਕਾਰਾਂ ਸਾਡੀਆਂ ਚਲਾਉਣ ਵਾਲੀਆਂ ਉਹ ਬਹੁਤ ਕੋਸ਼ਿਸ਼ ਕਰ ਰਹੀਆਂ ਕਿ ਸਿਹਤ ਚੱਲਦਾ ਵਫਾ ਦੀ ਫੁਲਵਾੜੀ ਸੰਘ ਹੋਏ ਨਾ ਦਗਾ ਵਾਹਿਦ ਅਨਾਇਦਾ ਜੀ ਆਨੂ ਜੀ ਜੈ ਗੁਰਦੇਵ ਹੈਲੋ ਬੰਗਰ ਸਾਹਿਬ ਨਮਸਕਾਰ ਹਾਂਜੀ ਜੀ ਆਨੂ ਹਰਭਜਨ ਸੁਮਨ ਜੀ ਆਨੂ ਕੀ ਹਾਲ ਜੀ ਅੱਜ ਮੈਂ ਇੱਕ ਰਚਨਾ ਸੁਣਾਉਣ ਜਾ ਰਿਹਾ ਹਾਂਜੀ ਜਿਹੜੀ ਸਮਰਪਿਤ ਹੈ ਸਮਰਪਿਤ ਹੈ ਅੱਛਾ ਜੀ ਜਿਹੜੇ ਜਵਾਨੀ ਤੋਂ ਬੁੱਢੇ ਹੋ ਚੁੱਕੇ ਆ ਠੀਕ ਹੈ ਮੈਨੂੰ ਕਿਸੇ ਦੋਸਤ ਨੇ ਭੇਜੀ ਸੀ ਬੰਗਰ ਸਾਹਿਬ ਮੈਂ ਤੁਹਾਨੂੰ ਸ਼ੇਅਰ ਕਰਨ ਲੱਗਾ ਹਾਂ ਕਿਸ ਤਰ੍ਹਾਂ ਲੰਘਿਆ ਇਹ 21 ਤੋਂ 60 ਦਾ ਸਫ਼ਰ ਪਤਾ ਨਹੀਂ ਲੱਗਾ ਹਾਂ ਕਿਸ ਤਰ੍ਹਾਂ ਲੰਘਿਆ ਇਹ 21 ਤੋਂ 60 ਦਾ ਸਫ਼ਰ ਪਤਾ ਹੀ ਨਹੀਂ ਲੱਗਾ ਆਹਾ ਕੀ ਮਿਲਿਆ ਕੀ ਗਵਾਚਿਆ ਕਿੱਦਾਂ ਗਵਾਚਿਆ ਪਤਾ ਹੀ ਨਹੀਂ ਲੱਗਾ ਓਹੋ ਬਚਪਨ ਬੀਤਿਆ ਜਵਾਨੀ ਗਈ ਕਦੋਂ ਬੁਢਾਪਾ ਆਇਆ ਪਤਾ ਹੀ ਨਾ ਲੱਗਾ ਬਿਲਕੁਲ ਪਤਾ ਹੀ ਨਹੀਂ ਲੱਗਦਾ ਕੱਲ ਬੇਟੇ ਸੀ ਆਵਰ ਸਨ ਯੈਸਟਰਡੇ ਕੱਲ ਬੇਟੇ ਸੀ ਕਦੋਂ ਸਹੁਰਾ ਬਣ ਗਏ ਪਤਾ ਹੀ ਨਾ ਲੱਗਾ ਪਤਾ ਹੀ ਨਾ ਲੱਗਾ ਕਦੇ ਪਾਪਾ ਤੋਂ ਦਾਦੂ ਨਾਨੂ ਬਣ ਗਏ ਕਦੇ ਪਾਪਾ ਤੋਂ ਦਾਦੂ ਨਾਨੂ ਬਣ ਗਏ ਹਾਂ ਪਤਾ ਹੀ ਨਾ ਲੱਗਾ ਪਤਾ ਹੀ ਨਾ ਲੱਗਾ ਕੋਈ ਕਹਿੰਦਾ ਸਠਿਆ ਗਏ ਕੋਈ ਕਹਿੰਦਾ ਸ਼ਾਹ ਗਏ ਪਤਾ ਹੀ ਨਾ ਲੱਗਾ ਹਾਂ ਪਹਿਲਾਂ ਮਾਂ ਬਾਪ ਦੀ ਚੱਲੀ ਫਿਰ ਘਰਵਾਲੀ ਦੀ ਚੱਲੀ ਫਿਰ ਚੱਲੀ ਬੱਚਿਆਂ ਦੀ ਸਾਡੀ ਕਦੋਂ ਚੱਲੀ ਪਤਾ ਹੀ ਨਾ ਲੱਗਾ ਪਤਾ ਹੀ ਨਾ ਲੱਗਾ ਘਰਵਾਲੀ ਕਹਿੰਦੀ ਹੁਣ ਤੇ ਸਮਝ ਆਓ ਘਰਵਾਲੀ ਕਹਿੰਦੀ ਹੁਣ ਤੇ ਸਮਝ ਆਓ ਕੀ ਸਮਝਾਂ ਕੀ ਨਾ ਸਮਝਾਂ ਨਾ ਜਾਣੇ ਕਿਉਂ ਪਤਾ ਹੀ ਨਾ ਲੱਗਾ ਦਿਲ ਕਹਿੰਦਾ ਜਵਾਨ ਹਾਂ ਮੈਂ ਹਾਂ ਦਿਲ ਕਹਿੰਦਾ ਜਵਾਨ ਹਾਂ ਮੈਂ ਉਮਰ ਕਹਿੰਦੀ ਨਦਾਨ ਹਾਂ ਮੈਂ ਓਹ ਇਸ ਚੱਕਰ ਵਿੱਚ ਕਦੋਂ ਕਸ ਗਏ ਗੋਡੇ ਇਸ ਚੱਕਰ ਵਿੱਚ ਕਦੋਂ ਕਸ ਗਏ ਗੋਡੇ ਪਤਾ ਹੀ ਨਾ ਲੱਗਾ ਚੜ ਗਏ ਵਾਲ ਲਟ ਕੇ ਗਈਆਂ ਗੱਲਾਂ ਲੱਗ ਗਈਆਂ ਐਨਕਾਂ ਬਦਲ ਗਈ ਸ਼ਕਲ ਪਤਾ ਹੀ ਨਾ ਲੱਗਾ ਹਾਂ ਕਿੰਨੇ ਛੁੱਟ ਗਏ ਕਿੰਨੇ ਰਹਿ ਗਏ ਮਿੱਤਰ ਪਤਾ ਹੀ ਨਾ ਲੱਗਾ ਪਤਾ ਹੀ ਨਾ ਲੱਗਾ ਕੱਲ ਤੱਕ ਅਠੇਲੀਆਂ ਕਰਦੇ ਸੀ ਮਿੱਤਰਾਂ ਨਾਲ ਕਦੋਂ ਜਾ ਕੇ ਸੀਨੀਅਰ ਸਿਟੀਜ਼ਨ ਦੀ ਲਾਈਨ ਵਿੱਚ ਖੜ ਗਏ ਪਤਾ ਹੀ ਨਾ ਲੱਗਾ ਹਾਂ ਬਹੂ ਜਵਾਈ ਨਾਤੇ ਪੋਤੇ ਖੁਸ਼ੀ ਆਈ ਬਹੂ ਜਵਾਈ ਨਾਤੇ ਪੋਤੇ ਖੁਸ਼ੀ ਆਈ ਉਦਾਸੀ ਜ਼ਿੰਦਗੀ 'ਚ ਪਤਾ ਹੀ ਨਾ ਲੱਗਾ ਜੀ ਡਰ ਕੇ ਲਾਸਟ ਕਹਿੰਦਾ ਜੀ ਡਰ ਕੇ ਜੀਓ ਜੀ ਡਰ ਕੇ ਜੀ ਲਓ ਪਿਆਰੇ ਮਿੱਤਰੋ ਜੀ ਭਰ ਕੇ ਜੀ ਲਓ ਪਿਆਰੇ ਮਿੱਤਰੋ ਇਹ ਨਾ ਕਹਿਣਾ ਕਿ ਪਤਾ ਹੀ ਨਾ ਲੱਗਾ ਥੈਂਕ ਯੂ ਵੈਰੀ ਮੱਚ ਕਿੰਨਾ ਬੰਦ ਸਾਹਿਬ ਹਾਂਜੀ ਨਾ ਮੇਰੇ ਟੈਲੀਫੋਨ ਤੇ ਸੀ ਤੇ ਉਹ ਫਿਰ ਮੈਨੂੰ ਉਹਦਾ ਪੇਜ ਜਿਹਨੂੰ ਪਾਣਾ ਸੀ ਹੁਣ ਫਿਰ ਟਾਈਮ ਹੈ ਗੱਲ ਹਾਂਜੀ ਹਾਂਜੀ ਤੁਹਾਨੂੰ ਯਾਨੀ ਕਈ ਵਾਰੀ ਪੜ੍ਹਨ ਦੇ ਵਿੱਚ ਹੋ ਜਾਂਦਾ ਹਾਂ ਮੈਂ ਇੱਕ ਹਫ਼ਤਾ ਇੱਕ ਕਹਿਣ ਲੱਗਾ ਆਪਣੇ ਆਪਣੇ ਸੂਰਜ ਕੰਡਿਆਲ ਦੀ ਸ਼ਿਕਵੇ ਦੇ ਵਿੱਚੋਂ ਹਾਂਜੀ ਹੈਲੋ ਹਾਂਜੀ ਹਾਂ ਸ਼ਹਿਰ ਵਿੱਚੋਂ ਹੁਣ ਅਮਨ ਹੈ ਲਾਪਤਾ ਹਾਂ ਸ਼ਹਿਰ ਵਿੱਚੋਂ ਹੁਣ ਅਮਨ ਹੈ ਲਾਪਤਾ ਫਿਰ ਲੱਗਦਾ ਹੈ ਹੋ ਗਿਆ ਇੱਕ ਹਾਦਸਾ ਸਿਰਫ ਲੱਗ ਜਾਣਾ ਗਲੇ ਕਾਫੀ ਨਹੀਂ ਸਿਰਫ ਲੱਗ ਜਾਣਾ ਗਲੇ ਕਾਫੀ ਨਹੀਂ ਜੇ ਦਿਲਾਂ ਦਾ ਘਟੇ ਨਾ ਹੋਵੇ ਫਾਸਲਾ
ਜੇ ਦਿਲ ਦਾ ਘੱਟ ਨਾ ਹੋਵੇ ਫਾਸਲਾ, ਰਾਖ ਰਾਖ ਕਰ ਦਿੰਦੇ ਮੇਰਾ ਦਿਲ ਫੁੜ ਕੇ, ਜਦ ਵੀ ਪੈਂਦੇ ਨਾਲ ਉਸਦੇ ਵਾਸਤਾ, ਹਾਂ ਤੁਸੀਂ ਤੁਰ ਹੀ ਜਾਵਾਂਗਾ ਤੇਰੀ ਮਹਿਫਲ ਚ ਹੁਣ, ਯਾਦ ਤੇਰੀ ਦਾ ਲੈ ਕੇ, ਯਾਦ ਤੇਰੀ ਦਾ ਮੈਂ ਲੈ ਕੇ ਕਾਫਲਾ, ਫਿਰ ਮੁੜ ਆਵੇਗੀ ਸ਼ਾਇਦ ਉਹ ਕਦੇ, ਫਿਰ ਮੁੜ ਆਵੇਗੀ ਸ਼ਾਇਦ ਉਹ ਕਦੇ, ਪੈਰ ਜਿਸਤੀ ਨੂੰ ਮੇਰਾ ਦਿਲ ਝਾਕਦਾ, ਤੇਰਾ ਸ਼ਿਕਮਾ ਕਿ ਮੈਂ ਤੇਰਾ ਸ਼ਿਕਮਾ ਮੈਂ ਨਾ ਕੰਮ ਆਇਆ ਤੇਰੇ, ਤੇਰਾ ਸ਼ਿਕਮਾ ਮੈਂ ਨਾ ਕੰਮ ਆਇਆ ਤੇਰੇ, ਤੂੰ ਵੀ ਨਾ ਯਾਰੀ ਨਵਾਈ ਦੋਸਤਾ, ਦਫਨ ਸੂਰਜ ਸੱਚ ਹੈ ਕੱਲ ਵਾਂਗ ਹੀ, ਦਫਨ ਸੂਰਜ, ਸੂਰਜ ਨਾਨਕ ਰਾਈਟ ਦਾ, ਦਫਨ ਸੂਰਜ ਸੱਚ ਹੈ ਕੱਲ ਵਾਂਗ ਹੀ, ਫੋੜ ਕੇ ਦੇਖੀ ਸਫ਼ਾ ਇਤਿਹਾਸ ਦਾ, ਤੋ ਅੱਜ ਵੀ ਸੱਚ ਉਸੇ ਤਰ੍ਹਾਂ ਦਫਨ ਹੈ ਜਿਸ ਤਰ੍ਹਾਂ ਕੱਲ ਸੀ। ਹਾਂਜੀ ਪੰਡਿਤ ਸਾਹਿਬ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਹੋਰ ਨਹੀਂ ਜਾਂਦਾ ਅੱਜ ਕੱਲ, ਤੈਨੂੰ ਪਤਾ ਹੀ ਆ ਕਿ ਅਸਲ ਚ ਪੰਡਿਤ ਸਾਹਿਬ ਰੋਜ਼ ਨਾ ਪਾਣੀ ਦਰਿਆ ਥੱਲੇ ਪੌਦੇ ਥੱਲੇ ਦੀ ਬਹੁਤ ਲੰਘ ਰਿਹਾ, ਉਹਦਾ ਰਿਕਾਰਡ ਰੱਖਣਾ ਵੀ ਅੱਜ ਕੱਲ ਮੁਸ਼ਕਿਲ ਹੋ ਰਿਹਾ। ਘਟਨਾਵਾਂ ਇੰਨੀਆਂ ਵਾਪਰ ਰਹੀਆਂ ਕਿ ਉਹਦਾ ਯਾਦ ਕਰਨਾ, ਉਹਨੂੰ ਜਿਹਨੂੰ ਉਹਨੂੰ ਯਾਦ ਕਰਨਾ ਜਾਂ ਉਹਨੂੰ ਚੇਤੇ ਰੱਖਣਾ ਵੀ ਅੱਜ ਕੱਲ ਮੁਸ਼ਕਿਲ ਹੋ ਰਿਹਾ। ਹਾਂਜੀ ਹਾਂਜੀ ਹੋ ਜਾਂਦਾ। ਓਕੇ ਓਕੇ ਪੰਡਿਤ ਸਾਹਿਬ, ਬਹੁਤ ਮਿਹਰਬਾਨੀ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਆਏ, ਬਹੁਤ ਧੰਨਵਾਦ, ਮਿਹਰਬਾਨੀ। ਇਹ ਸੀ ਸਾਡੇ ਹਰਭਜਨ ਸੁਮਨ ਜੀ, ਜਿਨ੍ਹਾਂ ਨੇ ਕਿ ਆਪਣੀਆਂ ਦੋ ਰਚਨਾਵਾਂ ਸਾਡੇ ਨਾਲ ਸਾਂਝੀ ਕੀਤੀਆਂ ਕਿ ਜਵਾਨੀ ਗਈ, ਬਚਪਨ ਗਿਆ, ਆ ਬੁਢੇਪਾ ਆਇਆ, ਪਰ ਪਤਾ ਹੀ ਨਹੀਂ ਲੱਗਾ। ਸਮਾਂ ਜਿਹੜਾ ਆ ਉਹ ਚੱਲਦਾ ਜਾਂਦਾ, ਅਤੇ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਕੀ ਮੂਡ ਆਉਣਾ ਆ। ਇਹ ਸਾਰੀਆਂ ਗੱਲਾਂ ਉਹਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਅਸੀਂ ਸੁਮਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਕ ਹਾਂਜੀ ਜੀ, ਅਨੂ ਜੀ, ਜੈ ਗੁਰਦੇਵ। ਹਾਂਜੀ ਜੀ ਅਨੂ ਸਾਹਿਬ, ਕੀ ਹਾਲ ਜੀ? ਨਛੱਤਰ ਭੋਗਲ ਜੀ, ਦਇਆ ਮਹਾਰਾਜ ਤੁਹਾਡੀ ਹੋ ਰਹੀ ਆ। ਮਾੜੀ ਜਿਹੀ ਨਾ, ਥੋੜੀ ਜਿਹੀ ਕਿੱਦਾਂ ਕਹਾਂ ਵੀ, ਕੰਪਲੇਂਟ ਆ ਤੁਹਾਡੀ। ਅੱਛਾ, ਤੇ ਮੈਂ ਮੇਰੀ ਲਾਈਨ ਕੱਟ ਦਿੱਤੀ ਗਈ ਆ, ਜਿੱਦਾਂ ਮੈਂ ਨੰਬਰ 1 ਤੇ ਆਇਆ ਸੀ, ਤੇ ਲਾਈਨ ਕੱਟ ਦਿੱਤੀ, ਮੈਂ ਮੁੜ ਕੇ ਆਇਆ, ਹੁਣ ਟਾਈਮ ਥੋੜਾ ਰਹਿੰਦਾ। ਕੋਈ ਬਾਤ ਨਹੀਂ, 3 ਮਿੰਟ ਹੈਗੇ ਆ, ਤੁਸੀਂ ਆਪਣੀ ਕਵਿਤਾ ਬੋਲੋ ਜੀ। ਬੋਲਣੀ ਚਾਹੁੰਦਾ ਸ਼ਹੀਦ ਭਗਤ ਸਿੰਘ ਆਜ਼ਾਦੀ ਦਾ ਮੂੰਹ ਦੇਖਣ ਨੂੰ ਦਿੱਤਾ, ਅਸੀਂ ਅੱਜ ਦੁਨੀਆਂ ਦੇ ਵਿੱਚ ਸਿਰ ਉੱਚਾ ਕਰਕੇ ਜੀਉਂਦੇ ਹਾਂ। ਹਾਂਜੀ, ਇਹ ਕਿਸੇ ਜਾਤ ਪਾਤ ਦਾ ਜਾਂ ਕਿਸੇ ਧਰਮ ਦੀ ਗੱਲ ਨਹੀਂ, ਇੱਕ ਭਾਰਤੀਆਂ ਦੀ ਗੱਲ ਹੈ। ਸਾਨੂੰ ਭਾਰਤੀਆਂ ਨੂੰ ਆਜ਼ਾਦੀ ਦਾ ਹੱਕ ਜਿਹੜਾ ਉਹਨੇ ਦਵਾਇਆ ਸਾਨੂੰ ਆਪਣੀਆਂ ਜਾਨਾਂ ਦੇ ਕੇ। ਹਾਂਜੀ, ਕਵਿਤਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸ਼ੇਅਰ ਬੋਲਣਾ ਚਾਹੁੰਦਾ ਜੀ। ਬੋਲੋ। ਤੇ ਦੇਸ਼ ਪਿਆਰ ਅਨੋਖਾ ਦਿੱਠਾ ਭਗਤ ਸਿੰਘ ਇਨਕਲਾਬੀ ਦਾ, ਓਹੋ ਮੌਤ ਨਾਲ ਰਿਹਾ ਉਹ ਲੜਦਾ, ਵੇਖਣ ਲਈ ਮੂੰਹ ਆਜ਼ਾਦੀ ਦਾ, ਕਿਆ ਬਾਤ ਹੈ, ਗੁੜਤੀ ਮਿਲੀ ਬਜ਼ੁਰਗਾਂ ਕੋਲੋਂ, ਮੱਲਿਆ ਰਾਹ ਬਰਬਾਦੀ ਦਾ, ਹਾਂ ਚੁੰਮਿਆ ਸੀ ਫਾਂਸੀ ਦਾ ਰਸਾ, ਦਿਲ ਜਜ਼ਬਾ ਸੀ ਆਜ਼ਾਦੀ ਦਾ। ਬਿਲਕੁਲ ਬੰਗਲ ਸਾਹਿਬ, ਇਹ ਕਵਿਤਾ ਸ਼ੁਰੂ ਕਰਾਂਗਾ, ਸਥਾਈ ਆ ਤੇ ਸੁੱਤਾ ਪਿਆ ਤੇਰਾ ਦੇਸ਼, ਭਗਤਿਆਂ ਕਿਵੇਂ ਜਗਾਵੀਗਾ। ਕਿਆ ਬਾਤ ਹੈ, ਭਈ ਮਰੀ ਹੋਈ ਜ਼ਮੀਰ ਜਵਾਨੀ ਦੀ, ਨਹੀਂ ਕਦਰ ਤੇਰੀ ਕੁਰਬਾਨੀ ਦੀ, ਆਹਾ ਜੰਗਾਲੀ ਹੋਈ ਸ਼ਮਸ਼ੀਰ ਨੂੰ ਦੱਸ, ਕਿਹੜੀ ਸਾਨ ਤੇ ਲਾਵੇਂਗਾ, ਆਹਾ ਸੁੱਤਾ ਪਿਆ ਤੇਰਾ ਦੇਸ਼ ਭਗਤਿਆਂ ਕਿਵੇਂ ਜਗਾਵੇਗਾ, ਸੁੱਤਾ ਪਿਆ ਸੀ ਦੇਸ਼ ਭਗਤਿਆਂ ਕਿਵੇਂ ਜਗਾਵੇਂਗਾ। ਵਾਹ ਜੀ ਵਾਹ। ਗਭਰੂ ਮੋਇਆ ਜਾਏ ਹੋ ਚੁੱਕੇ ਨੇ, ਲੱਗੇ ਹੋਏ ਨਸ਼ਿਆਂ ਉੱਤੇ ਨੇ, ਹਾਂ ਕੁੰਭ ਕਰਮ ਦੀ ਨੀਂਦਰ ਸੁੱਤਿਆਂ ਨੂੰ ਝੰਜੋੜ ਕੇ ਕਿਵੇਂ ਜਗਾਵੇਂਗਾ, ਓਹੋ ਸੁੱਤਾ ਪਿਆ ਤੇਰਾ ਦੇਸ਼ ਭਗਤਿਆਂ ਕਿਵੇਂ ਜਗਾਵੇਂਗਾ, ਸੁੱਤਾ ਪਿਆ ਤੇਰਾ ਦੇਸ਼ ਭਗਤਿਆਂ ਕਿਵੇਂ ਜਗਾਵੇਂਗਾ। ਵਾਹ ਜੀ ਵਾਹ। ਗੋਰਿਆਂ ਨੂੰ ਮਾਰ ਭਜਾਇਆ ਤੂੰ, ਭਾਰਤ ਆਜ਼ਾਦ ਕਰਾਇਆ ਤੂੰ, ਹਾਂ ਆ ਕਾਲੇ ਅੰਗਰੇਜ਼ਾਂ ਕੋਲੋਂ ਅੱਜ ਵਤਨ ਨੂੰ ਕਿਵੇਂ ਬਚਾਵੇਂਗਾ, ਓਹੋ ਸੁੱਤਾ ਪਿਆ ਤੇਰਾ ਦੇਸ਼ ਭਗਤਿਆਂ ਕਿਵੇਂ ਜਗਾਵੇਂਗਾ। ਵਾਹ ਜੀ ਵਾਹ। ਪੜ੍ਹਿਆ ਲਿਖਿਆ ਵਿਦਵਾਨ ਸੀ ਤੂੰ, ਸੱਚਾ ਦੇਸ਼ ਭਗਤ ਇਨਸਾਨ ਸੀ ਤੂੰ, ਹਾਂ ਆ ਰੰਗ ਦੇ ਬਸੰਤੀ ਚੋਲੇ ਵਾਲਾ ਗੀਤ ਕਿਸ ਤਾਈਂ ਸੁਣਾਵੇਂਗਾ, ਹਾਂ ਸੁੱਤਾ ਪਿਆ ਤੇਰਾ ਦੇਸ਼ ਭਗਤਿਆਂ ਕਿਵੇਂ ਜਗਾਵੇਂਗਾ। ਵਾਹ ਜੀ ਵਾਹ।
तू बंदूकां दी खेती कीती सी, तेरी साफ ते सच्ची नीति सी। हाँ अज फाहे लगदे होए किसानां नू किंज मर करजा मुक्त करावेगा। ओहो सुत्ता प्या तेरा देश भगत सिया किवें जगावेगा। इनकलाब दी रमज पछाणी तू, लैनन दी सोच दा हाणी तू। हाँ आ मार्क्स दा लाल ग्रंथ जेड़ा खेत सत्तियां तोड़ावेगा। हाँ सुत्ता प्या तेरा देश भगत सिया किवें जगावेगा। फुट पै गई हाँ हिंदू सिख ते मुसलमाना विच आहा इना मानसिक रोगी होया नू किवें अणख दे टीके लावेगा। ओहो ते सुत्ता प्या तेरा देश भगत सिया किवें जगावेगा। ਕਾਨੂੰਨ ਗਾ ਵਾਂਗ ਸ਼ਤਾਨਾਂ ਦੇ ਕਠਪੁਤਲੀ ਹੱਥ ਧਨਵਾਨਾਂ ਦੇ। ਹਾਂ ਕੰਨ ਬੋਲੇ ਹੋਏ ਖੋਲਣ ਲਈ ਕਿਹੜੀ ਅਸੈਂਬਲੀ ਬੰਬ ਚਲਾਵੇਗਾ। ਓਹੋ ਤੇ ਸੁੱਤਾ ਪਿਆ ਤੇਰਾ ਦੇਸ਼ ਭਗਤਿਆਂ ਕਿਵੇਂ ਜਗਾਵੇਗਾ। ਹਾਂਜੀ ਮੰਗਲ ਸਾਹਿਬ ਲਿਖਿਆ ਭਈ ਨੇਤਾ ਤੇਰੀ ਮੜੀ ਤੇ ਆਉਂਦੇ ਨੇ। ਹਾਂ ਤੇਰੇ ਬੱਸ ਨੂੰ ਫੁੱਲ ਚੜਾਉਂਦੇ। ਹਾਂਜੀ।